राम स्वरूप अणखी का नॉवल है 12:43। दो शब्द। जे कोई परंपरक नावल विधा बारे सोचता हो नावल आम नावलों जहा नहीं है। इस विच इको पिंड के 12 पात्र शामिल हैं। पात्रां का अलग अलग वजूद है, पर ये लोग एक दूजे के जीवन च कदे ना कदे आते जाते रहते हैं। कोई पात्र दूजे पात्रां दे किरदार च दखल अंदाज ना भी होवे तां भी कोई गल नहीं। असल च सारे पात्र ते इन्हां दे जीवन नाल जुड़े होर कई लोग पिंड सभ्याचार की एक बजवीं पेशकारी है। सारे किरदार रल के एक विशेष समय का सभ्याचारक ते समाजिक गुट पेश करते हैं। कोई पात्र तुहानूं माड़ा ते नीच लग सकता है, पर अजिहा होना उहदी मजबूरी नहीं। वक्त नूं धक्का देण वाली गल सी। संभव है कोई माड़ा पात्र हौली हौली पिछों तुहानूं चंगा भी लगन लग पवे। मेरा यह नॉवल कोई नवा तजर्बा नहीं है, बस गल छेड़न ते गल नूं अगे तोरन दा एक अंदाज है। यह नॉवल पिंड सभ्याचार दे क्रूर सच नूं नाल लैके अगे तुरदा है ते इस वास्तविकता दा विकसित ते विकराल रूप ही साडा अज दा वर्तारा है। राम स्वरूप अणखी। पहला अंग। जयकुर भूआ। इत्थे उन्हां दा टब्बर किसी होर पिंडों आके वसिया सी, नानका ढेरी उत्ते। वह होर गोती सन। दिन पा के फिर तो हौली हौली उत्थों के जट्टा ने उन्होंने अपने विच ही रला लिया सी। लगता ही नहीं सी वो बड़गोते हैं, जिवें उत्थों के शरीके कबीले चों सी उन्हां दा परिवार। उन्हां कोल वी कुमां पैली सी इको थां। कस्सी का पानी लगता, जिथे पानी नहीं चढ़ता सी उत्थे मारू फसलां बीजदे। मीह पैंदे फसल हो जांदी, नहीं तां अल्ला अल्ला खैर सल्ला। पिछे दो सबातां चौड़ियां घट लम्मियां बहुतियां। एक सबात चो पैंदे बैठते घर का समान पिया रहिंदा, दूजी सबात विच पशु बजदे सन। बलद मझां ते कट्टियां बच्चियां, नीरा दाणा भी उत्थे ही हुंदा। सबातां सामने वरांडा कोई नहीं सी। दक्खण दी वाछड़ आउंदी तां सबातां दे तख्तियां नूं मार करदी। लम्मा चौड़ा वेड़ा सी। वेड़े दे एक पासे उच्चे चौंतरे उत्ते चुल्हा सी। मिट्टी दे हारे सन। एक हारे च दुध दी तौड़ी टिकदी, दूजे विच मझ लई बकलियां उबलदियां। गली च जिथे मकान दा बार सी एक खुंजे कोठड़ी सी। इस विच आए गए नूं मंजा डाही रखदे। इसे कोठड़ी च मुर्गियां दा खुड्डा सी। पहले दिनों वह दो चार मुर्गियां रखदे ते एक मुर्गा। कुक्कड़ पैर दे तड़के बांग दिंदा सोहना लगदा सी। घड़ियां उन्हां दिनां च कित्थे सन। कुक्कड़ दी बांग सुन के आंढी गुआंढी जाग उठदे ते दिन दा कारोबार शुरू हो जांदा। घूक सुत्ता पिंड अखां खोल लैंदा। उन्हां दा घर पिंड च इस करके भी मशहूर सी कि उन्हां दे घर च फोड़ियां दी लाल दवाई सी। किड्डा भी बखाद वधिया हुंदा जां गुम्मा फिसदा ना, यह दवाई ला के पट्टी बन्नण नाल कुछ दिनां च ही आराम आ जांदा। निक्के आकार की पक्की तौड़ी उन्हां दे घर च कई पीढ़ियां तो सी। अलसी का तेल पा के लक्कड़ की डंडी नाल घोटा फेरिया जांदा। गाढ़े गाढ़े लाल पदार्थ की अद्धी तौड़ी भर जांदी सी, जो कई कई महीने नहीं मुकदा सी। अलसी दे तेल विच घोटी जांदी दवाई बारे रहस सी कि किसी जंगली जानवर का मास है। कोई कहिंदा मास किहड़ा, कोई देसी जड़ी बूटी होनी है, ये किसी नूं दसदे नहीं। वड्डियां तो बनी आई है, इन्हां नूं भी शायद पता ना होवे, पर है भाई चमत्कार। बहिंदा है राम आ जांदा, फिर भांडा सुक्का पिया हुंदा जिवें विच कुछ भी ना होवे। तेल पाए तो उन्नी दी उन्नी। विच्चों ही किधरों उठ खड़ती है दवाई। साडा सारा पिंड उन्हां दे घरों ये दवाई लैण आउंदा। दो चार वार लाउण तो वध नहीं दिंदे सी वो ये दवाई, पर दिंदे मुफ्त, कोई पैसा टका नहीं। इस दवाई करके उन्हां दे घर की महिमा बनी हुई सी। गंडे का प्यो इत्थे आया सी। जदों ये घर औत गया तां गंडे की माँ नूं ये जमीन मिल गई सी। गंडे दे नाना नानी जीउंदिआं तों ही वो इत्थे आ गए सी। बुढ़ा बुढ़ी मरे तां जमीन कुड़ी दे नां चढ़ गई। गंडा भी गांह कला पुत सी, ना कोई भैण ना भाई। वी कुमां नूं उहनूं छोटी हुंदे नूं ही साख हो गया। गंडा तां हाले 20-22 साल दा ही सी कि अगांह उन्हां दे दो जवाक हो गए। वड्डी कुड़ी ये जयकुर, छोटा मुंडा सी हरनेक। चाहे उन्हां दा 2-2.5 साल दा फर्क सी, पर देखण नूं इक्को जिहे लगदे। हरनेक नूं उहदे दादा दादी वध खाण नूं दिंदे। जयकुर सुक्के हड्डी लगर वांग वधदी जा रही सी। दादा दादी जदों मरे
ਉਹ ਖਾਸੇ ਉਡਾਰ ਸਨ। ਜਦੋਂ ਵੀ ਕੋਈ ਉਹਨਾਂ ਦੇ ਫੋੜਿਆਂ ਦੀ ਲਾਲ ਦਵਾਈ ਲੈਣ ਆਉਂਦਾ ਤਾਂ ਜੈਕੁਰ ਭੱਜ ਕੇ ਜਾ ਕੇ ਤੌੜੀ ਨੂੰ ਜਾ ਚਿੰਬੜਦੀ ਅਤੇ ਆਪ ਦਵਾਈ ਕੱਢ ਕੇ ਦਿੰਦੀ। ਹਰਨੇਕ ਨੂੰ ਲਵੇ ਨਹੀਂ ਲੱਗਣ ਦਿੰਦੀ ਸੀ। ਉਹ ਰਿਆੜ ਕਰਦਾ ਕਿ ਦਵਾਈ ਮੈਂ ਲਾਉਣੀ ਹੈ, ਪਰ ਜੈਕੁਰ ਧੱਕਾ ਦੇ ਕੇ ਉਹਨੂੰ ਪਰੇ ਕਰ ਦਿੰਦੀ। ਹਰਨੇਕ ਰੋਂਦਾ ਚੀਕਾਂ ਮਾਰਦਾ ਰਹਿ ਜਾਂਦਾ। ਚਤਿੰਨੋਂ ਉਹਨਾਂ ਦੀ ਮਾਂ ਬਥੇਰਾ ਕੁੜੀ ਨੂੰ ਵਰਜਦੀ, ਪਰ ਉਹ ਮੰਨਦੀ ਨਹੀਂ ਸੀ। ਮਾਂ ਮੁੰਡੇ ਦਾ ਦਿਲ ਧਰਾਉਂਦੀ, ਕੋਈ ਨਹੀਂ ਪੁੱਤ, ਜਦੋਂ ਫੇਰ ਕੋਈ ਆਇਆ ਤਾਂ ਲਾ ਦੇ ਤੂੰ। ਜੈਕੁਰ ਦਿਨੋਂ ਦਿਨ ਮੁਟਿਆਰ ਹੁੰਦੀ ਗਈ। ਉਹਦੇ ਅੰਗ ਪੈਰ ਖੁੱਲ੍ਹਦੇ ਜਾ ਰਹੇ ਸਨ, ਕੱਦ ਉੱਚਾ ਹੋ ਰਿਹਾ ਸੀ, ਹੱਥਾਂ ਦੇ ਪੰਜੇ ਵੱਡੇ ਵੱਡੇ ਹੁੰਦੇ ਜਾਂਦੇ ਅਤੇ ਬਾਹਾਂ ਦਾ ਮਾਸ ਗੋਲ ਗੋਲ ਦਿਸਦਾ। ਗੱਲਾਂ ਦੀ ਲਾਲੀ ਨੂੰ ਦੇਖ ਕੇ ਚਤਿੰਨੋਂ ਕਦੇ ਕਦੇ ਆਖਣ ਲੱਗਦੀ, ਨਹੀਂ ਤੂੰ ਦਵਾਈ ਵਾਲਾ ਹੱਥ ਮੂੰਹ ਨੂੰ ਕਿਉਂ ਲਾ ਲੈਂਦੀ ਹੈ? ਕਿੱਥੇ ਮਾਂ ਨੀ, ਐਵੇਂ ਲੱਗਦਾ ਤੈਨੂੰ? ਜੈਕੁਰ ਚੁੰਨੀ ਦੇ ਲੜ ਨਾਲ ਚਿਹਰਾ ਰਗੜ ਕੇ ਪੂੰਝਦੀ, ਗੱਲਾਂ ਹੋਰ ਲਾਲ ਹੋ ਉੱਠਦੀਆਂ, ਜਿਵੇਂ ਖੂਨ ਸਿੰਮ ਆਉਣ ਵਾਲਾ ਹੋਵੇ। ਅਤੇ ਫਿਰ ਅਗਵਾੜ ਦੇ ਮੁੰਡੇ ਖੁੰਡੇ ਉਹਨਾਂ ਦੇ ਘਰ ਲਾਲ ਦਵਾਈ ਲੈਣ ਆਉਣ ਦਾ ਬਹਾਨਾ ਕਰਦੇ। ਨਿੱਕੀ ਝਰੀਟ ਵੀ ਕਿਸੇ ਨੂੰ ਲੱਗ ਜਾਂਦੀ ਤਾਂ ਉਹਨਾਂ ਦੇ ਘਰ ਨੂੰ ਭੱਜ ਪੈਂਦਾ। ਰਾਮਸੂ ਕਾ ਬੋੜ ਤਿੰਨ ਵਾਰੀ ਦਵਾਈ ਲਗਵਾ ਕੇ ਗਿਆ, ਪਰ ਉਹਦੇ ਪੱਟ ਦਾ ਫੋੜਾ ਰਾਜ਼ੀ ਨਹੀਂ ਹੋ ਰਿਹਾ ਸੀ। ਜੈਕੁਰ ਦੇ ਨਰਮ ਕੂਲੇ ਹੱਥਾਂ ਦੀ ਚੋਹ ਜਿਵੇਂ ਫੋੜੇ ਨੂੰ ਹੋਰ ਹਰਾ ਕਰ ਦਿੰਦੀ ਹੋਵੇ। ਅਸਲ 'ਚ ਗੱਲ ਇਹ ਸੀ ਕਿ ਬੋੜ ਆਪਣੇ ਪੱਟ ਨੂੰ ਪਲੋਸਦਾ ਰਹਿੰਦਾ। ਉਹਨੂੰ ਫੋੜਾ ਅੱਠਰ ਗਿਆ ਲੱਗਦਾ ਤਾਂ ਉਹ ਆਪਣੇ ਤਿੱਖੇ ਤੇਜ਼ ਨਹੁੰਆਂ ਨਾਲ ਫੋੜੇ ਦਾ ਮਾਸ ਪੁੱਟ ਦਿੰਦਾ। ਦੇਖਣ ਵਾਲੇ ਨੂੰ ਲੱਗਦਾ, ਕੀ ਕਰਾਂ ਯਾਰ, ਇੱਥੇ ਖਾਜ ਬਹੁਤ ਉੱਠਦੀ ਹੈ। ਫੋੜੇ ਦੇ ਕਿਨਾਰਿਆਂ ਤੋਂ ਲਹੂ ਨਿਕਲਣ ਲੱਗਦਾ ਤਾਂ ਪੱਟੀ ਖੋਲ੍ਹ ਕੇ ਗੰਡੇ ਦੇ ਘਰ ਨੂੰ ਤੁਰ ਪੈਂਦਾ। ਅੱਖਾਂ ਨੇ ਕਿੰਨੀਆਂ ਸਾਰੀਆਂ ਗੱਲਾਂ ਕਰ ਲਈਆਂ ਸਨ। ਬੋੜ ਵੀ ਜੈਕੁਰ ਨੂੰ ਚੰਗਾ ਲੱਗਣ ਲੱਗਿਆ। ਇੱਕ ਦਿਨ ਧੀਮਾ ਧੀਮਾ ਬੋਲ ਕੇ ਬੋੜ ਨੂੰ ਕਹਿੰਦੀ, ਤੂੰ ਆਪਦਾ ਪੱਟ ਖਰਾਬ ਨਾ ਕਰ, ਦਵਾਈ ਕੌਲੀ 'ਚ ਪਾ ਦਿੰਦੀ ਹਾਂ, ਜਦੋਂ ਤੇਰਾ ਪੱਟ ਰਾਜ਼ੀ ਹੋ ਗਿਆ ਮੈਂ ਆਪ ਆਉਂ ਤੁਹਾਡੇ ਘਰੇ। ਬੋੜ ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ ਪੱਟ 'ਤੇ ਦਵਾਈ ਲਾਉਂਦਾ ਅਤੇ ਚਾਹੁੰਦਾ ਕਿ ਫੋੜਾ ਆਥਣ ਨੂੰ ਹੀ ਰਾਜ਼ੀ ਹੋ ਜਾਏ। ਉਹ ਰਾਤ ਨੂੰ ਦੀਵੇ ਦੇ ਚਾਨਣ 'ਚ ਫੋੜੇ ਨੂੰ ਰਾਜ਼ੀ ਹੁੰਦਾ ਦੇਖਦਾ ਰਹਿੰਦਾ। ਉਹਨਾਂ ਪਲਾਂ ਦੀ ਕਾਹਲ ਨਾਲ ਉਡੀਕ ਕਰਦਾ ਜਦੋਂ ਜੈਕੁਰ ਉਹਨਾਂ ਦੇ ਘਰ ਆਏਗੀ, ਉਹਨੂੰ ਜੀ ਭਰ ਕੇ ਦੇਖ ਸਕੇਗਾ। ਇੱਕ ਦਿਨ ਫਿਰ ਜੈਕੁਰ ਉਹਨਾਂ ਦੇ ਘਰ ਆਈ ਸੀ। ਬੋੜ ਦੀ ਮਾਂ ਸੀ ਜਾਂ ਉਹਦੀ ਭੈਣ ਬਿੰਬੋ? ਬਿੰਬੋ ਬੋੜ ਤੋਂ ਛੋਟੀ ਸੀ। ਬੋੜ ਦੀ ਮਾਂ ਜੈਕੁਰ ਨੂੰ ਆਖਣ ਲੱਗੀ, ਕੁੜੇ ਕੁੜੀਓ, ਵਿਹਲੀਆਂ ਘਰੇ ਕੀ ਕਰਦੀ ਹੋ ਤੁਸੀਂ? ਦਰੀ ਲਾ ਲਓ, ਸਾਡੀ ਬੈਠਕ 'ਚ ਇੰਨਾ ਥਾਂ ਹੈ। ਹਾਂ ਤਾਈ, ਮੇਰੀ ਮਾਂ ਤਾਂ ਆਪ ਕਹਿੰਦੀ ਰਹਿੰਦੀ ਹੈ ਮੈਨੂੰ। ਜੈਕੁਰ ਜਿਵੇਂ ਇਹੀ ਚਾਹੁੰਦੀ ਹੋਵੇ। ਉਹ ਬੋੜ ਵੱਲ ਗੁੱਜਾ ਗੁੱਜਾ ਝਾਕੀ ਵੀ ਸੀ। ਬਿੰਬੋ ਅਤੇ ਜੈਕੁਰ ਨੇ ਤਿੰਨ ਦਰੀਆਂ ਬੁਣੀਆਂ ਸਨ, ਦੋ ਬਿੰਬੋ ਦੀਆਂ ਅਤੇ ਇੱਕ ਦਰੀ ਜੈਕੁਰ ਦੀ। ਬਿੰਬੋ ਦੀ ਮਾਂ ਆਪਣੇ ਵਕਤਾਂ 'ਚ ਦਰੀ ਬੁਣਨ 'ਚ ਮਾਹਰ ਸੀ। ਹੁਣ ਉਹ ਕੁੜੀਆਂ ਨੂੰ ਇਹ ਸਭ ਸਿਖਾ ਰਹੀ ਸੀ। ਪਰ ਚੌਥੀ ਦਰੀ ਵੇਲੇ ਜਿਵੇਂ ਜੈਕੁਰ ਤੋਂ ਕੰਮ ਹੁੰਦਾ ਨਾ ਹੋਵੇ, ਪਹਿਲਾਂ ਵਾਂਗ ਜਿਵੇਂ ਉਹਦੇ ਅੰਗਾਂ ਪੈਰਾਂ 'ਚ ਜਾਨ ਨਾ ਰਹਿ ਗਈ ਹੋਵੇ। ਉਹਦੇ ਹੱਥ ਹੌਲੀ ਹੌਲੀ ਚੱਲਦੇ, ਹੱਥ ਕਿਤੇ ਹੁੰਦੇ, ਸੁਰਤ ਪਤਾ ਨਹੀਂ ਕਿੱਥੇ। ਬਿੰਬੋ ਉਹਦੇ ਵੱਲ ਝਾਕ ਕੇ ਹੱਸਣ ਲੱਗਦੀ, ਆਖਦੀ, ਮਾਂ ਨੀ, ਇਹਦਾ ਤਾਂ ਦਰੀ ਬੁਣਨ ਦਾ ਦੀਦਾ ਨਹੀਂ ਹੁਣ, ਪਤਾ ਨਹੀਂ ਕਿੱਥੇ ਨਿਗਾਹ ਹੈ ਇਹਦੀ, ਇੱਕੋ ਥਾਂ ਹੱਥਾਂ ਮਾਰੀ ਜਾਊ। ਬੋੜ 23-24 ਸਾਲ ਦਾ ਸੀ ਜਦੋਂ ਕਿ ਜੈਕੁਰ ਨੂੰ ਹਾਲੇ 18ਵਾਂ ਮਸਾਂ ਟੱਪਿਆ ਹੋਏਗਾ। ਬੋੜ ਦਾ ਪਿਓ ਨਹੀਂ ਸੀ, ਉਹਨਾਂ ਕੋਲ 4 ਕੁ ਮਾਂ ਸੀ ਬਸ, ਹਿੱਸੇ ਉੱਤੇ ਦੇ ਛੱਡਦੇ। ਖਾਣ ਪੀਣ ਨੂੰ ਦਾਣਾ ਫੱਕਾ ਆ ਹੀ ਜਾਂਦਾ, ਟੱਬਰ ਦਾ ਬਹੁਤਾ ਖਰਚ ਨਹੀਂ ਸੀ। ਬੋੜ ਪਹਿਲੇ ਦਿਨ ਹੀ ਥੋੜ੍ਹਾ ਅਲੱਥ ਸੀ, ਨਾ ਉਹਨੇ ਢਾਂਡੇ ਚਾਰੇ ਸੀ ਅਤੇ ਨਾ ਉਹ ਖੇਤੀ ਦੇ ਕੰਮਾਂ 'ਚ ਪਿਆ। ਉਹ ਮੈਸ ਰੱਖਦੇ, ਦੁੱਧ ਘਿਓ ਆਮ ਸੀ, ਬਹੁਤਾ ਬੋੜ ਦੇ ਢਿੱਡ 'ਚ ਜਾਂਦਾ ਸੀ। ਮਾਂ ਧੀ ਲਈ ਲੱਸੀ ਪਾਣੀ ਸੀ, ਚਾਹ ਹੋ ਜਾਂਦੀ, ਰੋਟੀਆਂ ਚੋਪੜੀਆਂ ਜਾਂਦੀਆਂ, ਦਾਲ ਭਾਜੀ ਨੂੰ ਤੜਕਾ ਲੱਗ ਜਾਂਦਾ। ਚੌਥੀ ਦਰੀ ਪੂਰੀ ਨਹੀਂ ਹੋਈ। ਦਰੀ ਦਾ ਅੱਡਾ ਉੱਥੇ ਦਾ ਉੱਥੇ ਸੀ। ਰੰਗਿਆ ਸੂਤ ਕੁੜੀਆਂ ਦੇ ਹੱਥਾਂ ਦੀ ਛੋਹ ਨੂੰ ਉਡੀਕਦਾ, ਬੈਠਕ 'ਚ ਜਿਵੇਂ ਭਾਂ ਭਾਂ ਕਰਦੀ ਹੋਵੇ। ਜੈਕਰ ਉਸ ਦਿਨ ਵੱਡੇ ਤੜਕੇ ਉੱਠੀ ਸੀ, ਹੱਥ 'ਚ ਪਾਣੀ ਦੀ ਗੜਵੀ ਜਿਵੇਂ ਰੂੜੀਆਂ 'ਤੇ ਜਾਂਦੀ ਹੋਵੇ, ਪਰ ਉਹ ਤਾਂ ਮੁੜੀ ਨਹੀਂ। ਸੂਰਜ ਚਿੱਟਾ ਹੋ ਕੇ ਘਰਾਂ ਅੰਦਰ ਖੱਲਾਂ ਖੂੰਜਿਆਂ ਤੱਕ ਝਾਕਣ ਲੱਗਿਆ ਸੀ, ਪਰ ਜੈਕੁਰ ਕਿਧਰੇ ਨਹੀਂ ਸੀ। ਗੰਡੇ ਦੇ ਘਰ 'ਚ ਸੋਗ ਦੇ ਪਰਛਾਵੇਂ ਉਤਰਨ ਲੱਗੇ। ਆਥਣ ਹੋਇਆ ਤਾਂ ਚੁੱਲ੍ਹਾ ਠੰਡਾ ਸੀ, ਸਿਆਲਾਂ ਦੇ ਦਿਨ ਸਨ। ਗੰਡਾ ਅਤੇ ਚਤਿੰਨੋ ਰਜਾਈਆਂ ਦੇ ਪੱਲੇ ਮੂੰਹਾਂ 'ਤੇ ਲੈ ਕੇ ਭੁੱਲਣ ਦੀ ਕੋਸ਼ਿਸ਼ ਕਰਦੇ, ਪਰ ਅਗਲੇ ਬਿੰਦੀ ਉਹਨਾਂ ਦਾ ਸਾਹ ਬੰਦ ਹੋਣ ਲੱਗਦਾ। ਰਜਾਈਆਂ ਦੇ ਪੱਲੇ ਪਰਾਂ ਵਗਾ ਮਾਰਦੇ, ਗੱਲਾਂ ਤਾਂ ਕਦੋਂ ਦੀਆਂ ਮੁੱਕ ਚੁੱਕੀਆਂ ਸਨ। ਉਹ ਕਰਨ ਤਾਂ ਕੀ ਕਰਨ, ਕਿੱਧਰ ਜਾਣ? ਧਰਤੀ ਦਾ ਕੋਈ ਖੂੰਜਾ ਜਿਹਾ ਨਹੀਂ ਦਿਸਦਾ ਸੀ ਜਿੱਥੇ ਉਹਨਾਂ ਦੀ ਲਾਡਲੀ ਧੀ ਛੁਪੀ ਬੈਠੀ ਹੋਵੇ। ਹਰਨੇਕ ਪਰਾਂ ਕਿਧਰੇ ਸੁੱਤਾ ਪਿਆ ਸੀ, ਜਿਵੇਂ ਉਹਦਾ ਇਹ ਦੁੱਖ ਨਹੀਂ ਸੀ।
दिन चढ़दा सूरज अपना सारा पंध मुका के अछुपले ही किधरे छिप जाता। रात लंघती नहीं सी जिवें दिन वांग जागती होवे। किसी कोल गल करन जोगे नहीं सन। आंढ़ी गुआंढ़ी जाणदे सब होणगे पर कोई उन्होंने पुछदा कुछ नहीं सी। तीन रातां तीन दिन पता नहीं कदों लंघ गए ते फिर कुसर मुसर होण लगी। गंडे दी कुड़ी कित्थे है, किधर गई? उधर बोड़ दा पता नहीं कित्थे सी, पर मुंडे दा की सी? मुंडा तां भावें किन्ने दिन घरों बाहर बैठा रहे, बोड़ बिना तां घर च सरदा सी। वह तो पहला भी किन्ने किन्ने दिन घरों बाहर रह आउंदा। दूजे अगवाड़ का मुंडा जग्गा उहदा पक्का यार सी। वह रल जाते तो पता नहीं किधर रोइयां नूं चढ़े रहिंदे। उन्होंने आले दुआले का कदे कोई मेला नहीं छड्डिया सी। मेले ते जाके फिर गां किधरे साख सकीरियां च जा वड़दे, घर च जिवें उन्हां दी कोई उड़ीक ही ना रह जांदी होवे। बोड़ दी मां तां विचारी भोली भंडारी सी, उहनूं कासे दा पता नहीं सी। उहनूं तां बस इक्को गुमान सी कि उह पुत दी मां है, पुत जिहदे करके बंदे दा संसार पिछों ना रह जांदा है, पुत जिहदे करके देली तुरदी है, पुत करके घर भरिया भरिया लगदा है। मां नूं उहदा इह कोई फिकर संसार नहीं सी कि उह की करदा है, कुछ करदा भी है जां नहीं, खेती दे काम च क्यों नहीं पिया, इह कोई झोरा नहीं सी। बोर्ड खेत नहीं जांदा सी, घर दा भी कोई काम नहीं करदा सी। मां नूं कोई चिंता नहीं सी, उह तां बस पुत नूं पाल रही सी। उह दिनों दिन वड्डा हुंदा जांदा सी, उह खुश रहिंदी, उह व्याहिया जाएगा। उहदा इक्को इक सुपना सी घर च बगानी धी आ के जवाक जम्मण लगेगी। उहदे लई सब तों वड्डी दात सी, सब तों वड्डी माया सी। उहने तां बोड़ नूं मसां देखिया सी, उहदियां नज़रां चों तां साऊ ही बड़ा सी। मां नूं बिल्कुल उम्मीद नहीं सी कि किसे दिन उह इह भाणा वरता देगा, पिंड दी कुड़ी नूं ही लै के किधरे छिपन हो जाएगा। बिंबो नूं थोड़ी थोड़ी भिणक सी, जैकुर चंद्री दी निगाह उधरे रहिंदी। जदों बोड़ घर विच इधर उधर फिरदा तुरदा, जैकुर दे हत्थां च बरकत ना रहिंदी। दरी ठोकण वाला हत्था उहदे हत्थों डिग डिग पैंदा, उहदे हत्थां च सूत दे धागे उलझ जांदे, उहदियां अखां डौर भौर रहिंदियां। बिंबो जिवें उहदे कोल बैठी ना होवे, उहनूं तां बिंबो दा भोरा वी अहसास नहीं रहि जांदा सी, बस बोड़ ही दिसदा। बोड़ वी बस बहाना जिहा बणा के कोई बैठक च आउंदा ते उखड़े उखड़े बोलां च पुछदा, बिंबो बेबे इत्थे ही होणी आ किते? उह बेध्याना जिहा जवाब दिंदी, दिसदी नहीं किधरे, उह डरने वांग गड्डिया बैठक च खड़ा रहिंदा। गुआंढ च होणी है किसे दे, उहदा जवाब हुंदा, बिंबो चाह बना दे थोड़ी जी, मैं जाणा फिर। बोड़ अद कदा हो के बोलदा, बना दिन्नी हाँ। उह उठ खड़दी, अगले बिंद झलानी विच जदों भांडे खड़कण लगदे उह बिड़क लैंदी। जैकुर दा हत्था नहीं सुणदा सी, बिंबो अंदाज़ा लाउंदी चंद्री दा सूत उलझ गया होणा। उहदा जी करदा उह बैठक च जा के जैकुर नूं देखे, पर उधर चाह उबल के चुल्हे च पै जाण दा डर मारदा। फिर थोड़े चिर बाद ही बोड़ उहदे कोल झलानी च उहदे जिवें उत्ते आ खड़दा होवे, उहदा साह चढ़िया हुंदा, पुछण लगदा, बणी नहीं हाले? चाह दी कौली उह जैकुर नूं वी जा फड़ाउंदी। बिंबो नूं पता ना लगदा जैकुर पिन्ने दा सूत वलेट रही है जां वलेट रही है। जग्गा उहनां दे नाल गया सी, रेलवे स्टेशन पिंड तों 5 मील दूर सी। तड़के दी गड्डी 6 बजे आउंदी, उदों तां अजे खासा नेरा पिया हुंदा, सूरज दा हाले किधरे आ तां पता नहीं हुंदा सी, मूँह नूं मूँह थोड़ा थोड़ा दिसण लगदा। जग्गे ने उहनां दी व्यौंत बनाई सी, उही सी फिटणियां दा फेट, उही विधा मेलदा। जग्गा ते बोड़ हत्थां विच गंडासे फड़ी रूड़ियां दे एक पासे अक्कां ते बूईयां विच इक थां लुके बैठे सन। उह तां पौ फाट दी तों पहलां ही उत्थे आ के बैठ गए सन ते जैकुर दी उड़ीक करन लगे सन। मुर्गियां तां तुहाडे आप ने, कुक्कड़ दी पहली बांग नाल उठ के आ जी, असीं तैयार बैठे तैनूं उड़ीकी जांदे होवांगे। बोड़ ने जैकुर दा मोढा झंझोड़ के चंगी तरह समझाया सी। उहनां दीआं निगाहां फले अरगियां लगियां होईयां सन। हनेरे च माड़ी जी वी कोई गंढ बजदी उहनां दीआं अखां मूहरे जैकुर दा परछावां उभरन लगदा, पर इह उहनां दा भुलेखा हुंदा। बोड़ हौली हौली बोल के जैकुर नूं गालां कढ़न लगदा, कंजर दी बोली जी, की पता हाले जागी ना होवे, जाऊंगा इस काम वाले नूं नींद की आ जाए, आ बैठे हम कमलियां अद्धी रात दे, पहलां लत्तां वड्डे इह जी तीमी दीआं, ओए तू टिकिया बैठा रहे, आपे आऊ। जग्गा उहदा दिल टिकाणे करदा, ओए की यार,
ਜਾਂਦਿਆਂ ਨੂੰ ਜੇ ਗੱਡੀ ਖੁੰਝ ਗਈ ਫਿਰ ਕੀ ਕਰਾਂਗੇ। ਬੋੜ ਪੱਬਾਂ ਭਾਰ ਹੋਇਆ ਬੈਠਾ ਸੀ, ਬਿੰਦੇ ਬਿੰਦੇ ਬੋਲਦਾ, ਓਏ ਮੇਰੇ ਸਾਲੇ ਦੀ, ਓਏ ਭਾਈ ਟੱਬਰ 'ਚ ਉੱਠ ਕੇ ਘਰੋਂ ਬਾਹਰ ਹੋਣਾ ਫਿਰ ਕੁਮਾਰੀ ਕੁੜੀ ਦਾ ਕੋਈ ਸੁੱਖ ਵਾਲੀ ਗੱਲ? ਤੂੰ ਆਪ ਸੋਚ ਕੇ ਦੇਖ, ਜੱਗਾ ਦਿਲ ਰੱਖਦਾ। ਉਹ ਹਨੇਰੀ ਵਾਂਗ ਆਈ ਸੀ, ਉਹ ਪੈਰਾਂ ਥੱਲੇ ਅੱਗ ਮੱਚਣ ਵਾਂਗ ਖੜ੍ਹੇ ਹੋ ਗਏ। ਉਹਨੇ ਪਾਣੀ ਦੀ ਗੜਵੀ ਰੂੜੀ ਉੱਤੇ ਵਗਾ ਮਾਰੀ, ਅੱਧਾ ਪਾਣੀ ਡੁੱਲਿਆ ਹੋਏਗਾ। ਗੜਵੀ ਜੱਗੇ ਨੇ ਤੁਰੰਤ ਚੁੱਕ ਲਈ, ਕਹਿੰਦਾ ਇਹ ਕਿਉਂ ਸਿੱਟਦੀ ਹੈ, ਰਾਹ 'ਚ ਕਿਤੇ 100 ਕੰਮ ਆਊਗੀ ਇਹ ਤਾਂ। ਮੂਹਰੇ ਮੂਹਰੇ ਬੋੜ, ਵਿਚਾਲੇ ਜੈਕੁਰ ਮਗਰ ਜੱਗਾ, ਟਿੱਕੜੀ ਟੋਭੇ ਦੇ ਪਾਣੀ ਉੱਤੇ ਤਰਦੀਆਂ ਮੁਰਗਾਬੀਆਂ ਵਾਂਗ ਪਿੰਡੋਂ ਬਾਹਰ ਹੋ ਗਈ। ਉਹ ਛੂਟਾਂ ਵੱਟੀ ਤਿੱਖੇ ਪੈਰ ਤੁਰੇ ਜਾ ਰਹੇ ਸਨ, ਕੋਈ ਕੁਸਕਦਾ ਤੱਕ ਨਹੀਂ ਸੀ, ਧਰਤੀ ਉੱਤੇ ਮਸਾਂ ਹੀ ਕਿਸੇ ਦਾ ਪੱਬ ਲੱਗਦਾ। ਉਹ ਸਨ ਜਾਂ ਹਵਾ ਸੀ, ਪਰ ਛਾਵੇਂ ਜਿਵੇਂ ਇੱਕ ਦੂਜੇ ਵਿੱਚ ਘੁਣ ਮਿਲ ਰਹੇ ਹੋਣ। ਜੱਗਾ ਉਹਨਾਂ ਨੂੰ ਗੱਡੀ ਚੜ੍ਹਾ ਕੇ ਉਹਨੀ ਪੈਰੀ ਪਿੰਡ ਵਾਪਸ ਮੁੜ ਆਇਆ, ਜਿਵੇਂ ਕਿਧਰੇ ਗਿਆ ਹੀ ਨਾ ਹੋਵੇ। ਕਿਸੇ ਆਂਢੀ ਗੁਆਂਢੀ ਨੂੰ ਉਹਦੀ ਕੋਈ ਬਿੜਕ ਨਹੀਂ ਸੀ, ਜਿਵੇਂ ਉਹ ਸਵੇਰੇ ਸਵੇਰੇ ਜੰਗਲ ਪਾਣੀ ਜਾ ਕੇ ਮੁੜਿਆ ਹੋਵੇ। ਗੰਡਾਸਾ ਆਪਣੇ ਖੇਤ ਝੂੰਬੀ 'ਚ ਕਿਤੇ ਰੱਖ ਆਇਆ ਸੀ। ਉਹ ਤਪਾ ਮੰਡੀ ਦੇ ਸਟੇਸ਼ਨ ਤੋਂ ਗੱਡੀ ਚੜ੍ਹੇ ਸਨ, ਥੋੜ੍ਹੇ ਚਿਰ 'ਚ ਹੀ ਬਠਿੰਡੇ ਪਹੁੰਚ ਗਏ। ਉੱਥੇ ਜਾ ਕੇ ਢਾਬੇ ਤੋਂ ਚਾਹ ਪੀਤੀ, ਦੋਵੇਂ ਚੁੱਪ ਸਨ, ਸੋਚ ਰਹੇ ਸਨ ਹੁਣ ਕਿੱਧਰ ਜਾਣ। ਜੈਪੁਰ ਲਈ ਬਠਿੰਡਾ ਸਟੇਸ਼ਨ ਇੱਕ ਨਵਾਂ ਹੀ ਨਜ਼ਾਰਾ ਸੀ, ਜਿਵੇਂ ਉਹ ਕਿਸੇ ਬਗਾਨੇ ਮੁਲਕ 'ਚ ਆ ਗਈ ਹੋਵੇ। ਉੱਪਰੀ ਦੁਨੀਆ 'ਚ ਲੋਕ ਬੇਮਤਲਬ ਹੀ ਇੱਧਰ ਉੱਧਰ ਆ ਜਾ ਰਹੇ ਸਨ, ਉਹ ਕਿਸੇ ਇੱਕ ਬੰਦੇ ਨੂੰ ਵੀ ਨਹੀਂ ਜਾਣਦੀ ਸੀ। ਇੱਕ ਗੱਲੋਂ ਤਾਂ ਉਹਨੂੰ ਚੰਗਾ ਚੰਗਾ ਲੱਗ ਰਿਹਾ ਸੀ, ਉਹਨੂੰ ਲੱਗਦਾ ਜਿਵੇਂ ਉਹ ਕਿਸੇ ਸੰਘਣੇ ਜੰਗਲ 'ਚ ਆ ਗਏ ਅਤੇ ਕੋਈ ਚਿੜੀ ਜਨੌਰ ਵੀ ਉਹਨਾਂ ਨੂੰ ਨਾ ਜਾਣਦਾ ਹੋਵੇ। ਧੂੰਆਂ ਛੱਡਦੇ ਫਿਰਦੇ ਇੰਜਣ ਉਹਨਾਂ ਨੂੰ ਆਪਣੇ ਹਮਦਰਦ ਜਾਪਦੇ। ਪਹਿਲਾਂ ਤਾਂ ਇੱਕ ਪਲੈਟਫਾਰਮ 'ਤੇ ਬੈਂਚ ਉੱਤੇ ਬੈਠੇ ਇੱਧਰ ਉੱਧਰ ਝਾਕਦੇ ਰਹੇ, ਦੂਰ ਫਿਰਦੇ ਬੰਦਿਆਂ ਨੂੰ ਸਿਆਣਨ ਦੀ ਕੋਸ਼ਿਸ਼ ਕਰਦੇ, ਫਿਰ ਆਪਣੀਆਂ ਗੱਲਾਂ ਕਰਨ ਲੱਗੇ। ਜੈਕੁਰ ਪੂਰੇ ਖੁਸ਼ ਸੀ ਪਰ ਡਰੀ ਡਰੀ। ਬੋੜ ਹੁੱਬ ਕੇ ਗੱਲ ਕਰਦਾ, ਆ ਬੈਠੇ ਹਾਂ, ਤਿੱਤਰ ਹੋਏ, ਕਿਹੜਾ ਸਾਲਾ ਪੈਰ ਕੱਢ ਲੂ। ਜੈਕੁਰ ਬੋਲਦੀ ਚੁੱਪ ਹੋ ਗਈ। ਫਿਰ ਉਹਦਾ ਚਿਹਰਾ ਉਦਾਸੀ ਫੜਨ ਲੱਗਿਆ, ਰੋਣ ਲੱਗੀ, ਅੱਖਾਂ ਦੇ ਹੰਝੂ ਗੱਲਾਂ ਤੋਂ ਥੱਲੇ ਡਲਕ ਆਏ ਸੀ। ਬੋੜ ਉਹਦੇ ਮੋਢੇ ਨੂੰ ਹੱਥ ਲਾ ਕੇ ਬਾਰ ਬਾਰ ਪੁੱਛ ਰਿਹਾ ਸੀ, ਕਿਉਂ ਦਿਲ ਥੋੜ੍ਹਾ ਕੀਤਾ, ਜੇ ਐਂ ਕਰਨਾ ਸੀ ਪਿੰਡੋਂ ਕਾਹਨੂੰ ਤੁਰੀ ਸੀ। ਫਿਰ ਸਮਝਾਉਣ ਲੱਗਿਆ, ਐਂ ਨਾ ਕਰ, ਕੋਈ ਦੇਖੂ ਤਾਂ ਕੀ ਆਖੂਗਾ। ਜੈਕੁਰ ਕੁਝ ਨਹੀਂ ਦੱਸ ਰਹੀ ਸੀ, ਸਿਰ ਦੇ ਪੱਲੇ ਨਾਲ ਅੱਖਾਂ ਪੂੰਝ ਲਈਆਂ, ਰੋ ਕੇ ਵੀ ਉਹਦੀਆਂ ਅੱਖਾਂ 'ਚ ਪੂਰੀ ਚਮਕ ਸੀ। ਬੋੜ ਨੂੰ ਉਹ ਹੋਰ ਵੀ ਪਿਆਰੀ ਲੱਗਣ ਲੱਗੀ, ਆਖਣ ਲੱਗੀ ਹੁਣ ਇੱਥੇ ਬੈਠੇ ਰਹਾਂਗੇ, ਠਿਕਾਣਾ ਕਰੀਏ ਕਿਧਰੇ, ਕਿੱਥੇ ਚੱਲੀਏ? ਬੋੜ ਨੇ ਪੁੱਛਿਆ, ਮੈਨੂੰ ਕੀ ਪਤਾ, ਮੈਂ ਤਾਂ ਛੱਡਾ ਹੀ ਆਪਦਾ ਘਰ ਬਾਰ, ਚੱਲ ਜਿੱਧਰ ਜਾਣਾ। ਜੈਕੁਰ ਲਈ ਅਗਲਾ ਕਦਮ ਜਿਵੇਂ ਹਨੇਰ ਗੁਬਾਰ ਹੋਵੇ। ਚੱਲ ਭੂਆ ਦੇ ਪਿੰਡ ਚੱਲਦੇ ਹਾਂ, ਉੱਥੋਂ ਫਿਰ ਦੇਖਾਂਗੇ। ਬੋੜ ਨੂੰ ਨੇੜੇ ਦਾ ਟਿਕਾਣਾ ਉਹੀ ਲੱਗਿਆ। ਕਿੱਥੇ, ਕਿਹੜਾ ਪਿੰਡ ਹੈ ਉਹ? ਰਾਹ 'ਚ ਆਪਾਂ ਨੂੰ ਇੱਕ ਟੇਸਣ ਭੁੱਚੋ ਆਇਆ ਸੀ ਨਾ, ਉੱਥੋਂ ਬਸ ਥੋੜ੍ਹੀ ਵਾਟ ਹੀ ਹੈ, ਚੱਕ ਭਾਈ ਕੇ ਉੱਥੇ ਚੱਲਦੇ ਹਾਂ। ਭੂਆ ਤਾਂ ਹੈ ਨਹੀਂ, ਮਰ ਗਈ ਸੀ, ਮੁੰਡੇ ਨੇ, ਆਪਾਂ ਨੂੰ ਉਹ ਪੂਰਾ ਸਾਂਭਣਗੇ। ਚੱਲ ਉੱਠ ਫਿਰ। ਉਹ ਖੜ੍ਹੀ ਹੋ ਗਈ, ਤੂੰ ਤਾਂ ਐਂ ਤਿਆਰ ਹੋ ਗਈ ਜਿਵੇਂ ਤੁਰ ਕੇ ਜਾਣਾ ਹੋਵੇ, ਹੋਰ ਫਿਰ ਕਿਵੇਂ ਕਰੇਂਗਾ? ਸ਼ਾਇਦ ਕੋਈ ਗੱਡੀ ਜਾਂਦੀ ਹੋਵੇ ਕਿਸੇ ਵੇਲੇ, ਪੁੱਛਦੇ ਹਾਂ ਕਿਸੇ ਨੂੰ। ਬੋੜ ਨੇ ਇੱਕ ਲਾਲ ਪਗੜੀ ਵਾਲੇ ਪੂਰਬੀਏ ਜੇ ਬੰਦੇ ਨਾਲ ਗੱਲ ਕੀਤੀ। ਇੱਕ ਗੱਡੀ 2 ਵਜੇ ਅੰਬਾਲੇ ਨੂੰ ਜਾਣੀ ਸੀ, ਪਿੱਛੋਂ ਆਉਣੀ ਸੀ ਫਿਰੋਜ਼ਪੁਰੋਂ। 2 ਤਾਂ ਕਦੋਂ ਨੂੰ ਵੱਜਣੇ ਸਨ, ਉਹ ਸਟੇਸ਼ਨ ਤੋਂ ਬਾਹਰ ਆ ਗਏ। ਸੂਰਜ ਖਾਸਾ ਉੱਚਾ ਚੜ੍ਹ ਆਇਆ ਸੀ, ਢਾਬਿਆਂ ਵਾਲੇ ਰੋਟੀ ਨੂੰ ਹਾਕਾ ਮਾਰਨ ਲੱਗੇ ਸੀ। ਦਿਨ ਦੇ ਛਪਾਰ ਨਾਲ ਉਹ ਚੱਕ ਭਾਈ ਕੇ ਪਹੁੰਚੇ। ਉਹ ਇਸ ਪਿੰਡ ਦਾ ਸਿਆਣੂ ਸੀ, ਰਾਹਾਂ ਦਾ ਵੀ ਪਤਾ ਸੀ, ਨਹੀਂ ਤਾਂ ਪਹਿਲੀ ਵਾਰ ਆਏ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨੇ ਕਿਹੜੇ ਪਿੰਡ ਜਾਣਾ, ਕਿਉਂਕਿ ਇੱਧਰ ਚੱਕ ਨਾਂ ਦੇ ਹੀ 3 ਪਿੰਡ ਸਨ, ਉਹ ਵੀ ਭੁੱਚੋ ਮੰਡੀ ਤੋਂ ਲਗਭਗ ਇੱਕੋ ਜਿੰਨੇ ਦੂਰ। ਚੱਕ ਫਤਿਹ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲਾ, ਚੱਕ ਬੋੜ ਵਾਲਾ। ਇਹ ਚੱਕ ਫਤਿਹ ਸਿੰਘ ਵਾਲਾ ਹੀ ਚੱਕ ਭਾਈ ਕੇ ਵੱਜਦਾ ਸੀ। ਇੱਥੇ ਹੀ ਸੀ ਬੋੜ ਦੀ ਭੂਆ, ਜਦੋਂ ਛੋਟਾ ਹੁੰਦਾ ਸੀ ਆਪਣੀ ਮਾਂ ਨਾਲ ਕਈ ਵਾਰ ਚੱਕੀ ਆਇਆ ਸੀ। ਭੂਆ ਵੀ ਉਹਨਾਂ ਦੇ ਪਿੰਡ ਆਉਂਦੀ ਹੁੰਦੀ, ਆਉਂਦੀ ਕਿਵੇਂ ਨਾ, ਉਹਦੀ ਜੰਮਣ ਭੋਏ ਸੀ। ਭੂਆ ਉਹਨੂੰ ਪਿਆਰ ਬਹੁਤ ਕਰਦੀ ਸੀ, ਨਣਦ ਭਰਜਾਈ ਦੀ ਬਣਦੀ ਵੀ ਬਹੁਤ, ਇੱਕ ਦੂਜੇ ਨੇ ਉਹ ਮਿਲਦੀਆਂ ਜਿਵੇਂ ਸਖੀਆਂ ਭੈਣਾਂ ਹੋਣ। ਹੁਣ ਭੂਆ ਨਹੀਂ ਸੀ ਤਾਂ ਮੁੰਡੇ ਵੀ ਉਹਨਾਂ ਨਾਲ ਹੀ ਉਹਨਾਂ ਦਾ ਹੀ ਹਿੱਤ ਕਰਦੇ। ਉਹ ਕਈ ਵਾਰ ਉਹਨਾਂ ਦੇ ਪਿੰਡ ਆਏ ਸਨ, ਆਉਂਦੇ ਜਾਂਦੇ ਰਹਿੰਦੇ ਸਨ, ਨਾਨਕੀ ਹਰ ਕੋਈ ਆਉਂਦਾ। ਬਿੱਕਰ ਤੇ ਕੈਲਾ ਭੂਆ ਦੇ 2 ਮੁੰਡੇ ਸਨ, ਦੋਵੇਂ ਬੋੜ ਤੋਂ ਖਾਸੇ ਵੱਡੇ ਸਨ, ਵਿਆਹੇ ਵਰੇ। ਅਗਾਂਹ ਇੱਕ ਇੱਕ 2-2 ਜਵਾਕ ਵੀ ਸਨ। ਦੀਵਾ ਬੱਤੀ ਹਾਲੇ ਬਲਣ ਲੱਗਿਆ, ਕਸਮੈਲੇ ਜੇ ਚਾਨਣ 'ਚ ਭਰਜਾਈਆਂ ਨੇ ਜੈਕੁਰ ਨੂੰ ਮੰਜਾ ਡਾ ਦਿੱਤਾ ਤੇ ਉਹਦੇ ਵੱਲ ਸਵਾਰ ਸਵਾਰ ਝਾਕਣ ਲੱਗੀਆਂ।
ਬਹੂ ਤਾਂ ਉਹ ਲੱਗਦੀ ਨਹੀਂ ਸੀ, ਉਹਦੇ ਤਾਂ ਸਾਦੇ ਜਿਹੇ ਕੱਪੜੇ ਲੀੜੇ ਸੀ। ਬਹੂ ਹੁੰਦੀ ਤਾਂ ਪਹਿਨੀ ਪੱਚਰੀ ਹੁੰਦੀ, ਕੌਣ ਹੋਈ ਏ? ਬੋਹੜ ਭਰਾਵਾਂ ਨੂੰ ਕੁਝ ਦੱਸ ਰਿਹਾ ਸੀ। ਪਹਿਲਾਂ ਤਾਂ ਉਹ ਗੱਲ ਸੁਣ ਕੇ ਹੱਸ ਰਹੇ ਸਨ, ਖੁਸ਼ ਹੋ ਰਹੇ ਸਨ, ਫਿਰ ਦੋਵੇਂ ਉਦਾਸ ਹੋ ਗਏ। ਬੋਹੜ ਇੱਕ ਪਾਸੇ ਜਿਹੇ ਹੋ ਕੇ ਬਹਿ ਗਿਆ। ਵਿਕਰ ਤੇ ਕੈਲਾ ਪਤਾ ਨਹੀਂ ਕਿੱਥੇ ਸਨ, ਉਹਨਾਂ ਨੇ ਕੋਈ ਰਾਏ ਮਸ਼ਵਰਾ ਕੀਤਾ ਹੋਏਗਾ। ਪਹਿਲਾਂ ਸਾਰਾ ਟੱਬਰ ਚਾਹ ਪੀਣ ਲੱਗਿਆ, ਫਿਰ ਰੋਟੀਆਂ ਪੱਕਣ ਲੱਗੀਆਂ। ਉਹਨਾਂ ਦੀ ਚੰਗੀ ਸੇਵਾ ਕੀਤੀ ਗਈ, ਮਿੱਠਾ ਥੰਦਾ ਵੀ ਪਾਇਆ ਗਿਆ। ਬਹੂਆਂ ਤਾਂ ਘਰ ਵਾਲਿਆਂ ਦੀ ਰਜ਼ਾ 'ਚ ਰਾਜ਼ੀ ਸਨ, ਇੱਧਰ ਉੱਧਰ ਸੁੱਤੇ ਸੁਭਾਅ ਕੰਮ ਕਰਦੀਆਂ ਫਿਰਦੀਆਂ, ਪਰ ਚੋਰ ਅੱਖ ਨਾਲ ਜੈਪੁਰ ਵੱਲ ਝਾਕ ਜਾਂਦੀਆਂ। ਉਹ ਕੁਝ ਬੋਲਦੀ ਚੱਲਦੀ ਨਹੀਂ ਸੀ, ਡੱਡਰੀ ਜੀ ਬੈਠੀ ਸੀ। ਰੋਟੀ ਦਿੱਤੀ ਉਹਨੇ ਖਾ ਲਈ, ਜੂਠੇ ਭਾਂਡੇ ਆਪ ਹੀ ਚੱਕ ਕੇ ਚੌਂਤਰੇ ਉੱਤੇ ਧਰ ਗਈ। ਵਿਕਰ ਤੇ ਕੈਲਾ ਘਰ ਦੀ ਕੱਢੀ ਦਾਰੂ ਵੀ ਕਿੱਧਰੋਂ ਲੈ ਆਏ ਸਨ। ਦਾਰੂ ਪੀ ਕੇ ਬੋਹੜ ਪੂਰਾ ਖੁੱਲ੍ਹ ਗਿਆ। ਆਖ ਰਿਹਾ ਸੀ, ਮੈਂ ਇਹਨੂੰ ਆਪਣੇ ਘਰ ਵਸਾਊਂਗਾ, ਇਹ ਆਪਦੀ ਮਰਜ਼ੀ ਨਾਲ ਆਈ ਹੈ, ਬਹੁਤ ਦਲੇਰ ਹੈ, ਇਹ ਕੁੜੀਆਂ ਵਰਗੀ ਕੁੜੀ ਨਹੀਂ, ਐਨ ਰਹੂ ਹਿੱਕ ਕੱਢ ਕੇ ਮੇਰੇ ਨਾਲ। ਵਿਕਰ ਵੱਡਾ ਸੀ ਤੇ ਸਿਆਣਾ ਸੀ, ਵਿਚਾਰ ਜਿਹਾ ਬਣਾ ਕੇ ਕਹਿਣ ਲੱਗਾ, ਕੋਈ ਪਤੰਦਰਾ ਕੁੜੀ ਤਾਂ ਤੂੰ ਪਿੰਡ ਦੀ ਕੱਢ ਲਿਆ, ਅਸੀਂ ਵੀ ਓਟ ਲਿਆ ਤੈਨੂੰ, ਜਿੰਨਾ ਚਿਰ ਸਾਡੇ ਕੋਲ ਹੈ ਤੱਤੀ ਵਾਹ ਨਹੀਂ ਲੱਗਣ ਦਿੰਦੇ ਤੈਨੂੰ, ਪਰ ਤੂੰ ਉਤਲੀ ਹਵਾ 'ਚ ਨਾ ਰਹਿ, ਡੂੰਘਾ ਸੋਚ, ਤੁਹਾਡੇ ਮਗਰ ਹਨੇਰੀ ਉੱਠੀ ਹੋਈ ਹੈ। ਉਹਦਾ ਬੰਦੋਬਸਤ ਮਨ 'ਚ ਚਤਾਰ ਪਾਈ, ਹਨੇਰੀ ਕਿਵੇਂ? ਉਹਨੂੰ ਸਮਝਦਿਆਂ ਹੋਇਆਂ ਵੀ ਜਿਵੇਂ ਕੋਈ ਸਮਝ ਨਾ ਹੋਵੇ, ਜਿਨ੍ਹਾਂ ਦੀ ਕੁੜੀ ਘਰੇ ਹੈ ਨਹੀਂ, ਤੇਰੇ ਭਾਅ ਦਾ ਉਹ ਕਿਤੇ ਚੈਨ ਨਾਲ ਬੈਠੇ ਹੋਣਗੇ। ਪਿੰਡ 'ਚ ਤਾਂ ਭੁਚਾਲ ਆਇਆ ਪਿਆ ਹੋਣਾ, ਤੂੰ ਸਮਝਦਾ ਕੀ ਹੈ? ਅੱਧੀ ਰਾਤ ਆ ਜਾਣ, ਤੜਕੇ ਨੂੰ ਆ ਜਾਣ, ਤੁਹਾਡੀਆਂ ਪੈੜਾਂ ਉਹ ਦੱਬੀ ਆਉਂਦੇ ਨੇ, ਕਹਿਲੇ ਅੰਦਰੋਂ ਜਿਵੇਂ ਆਪਣਾ ਕੋਈ ਡਰ ਬੋਲ ਰਿਹਾ ਹੋਵੇ। ਸ਼ਰਾਬ ਤਿੱਖੀ ਸੀ ਪਹਿਲੇ ਤੋੜਦੀ, ਉਹ ਤਿੰਨੇ ਖਾਸੀ ਖਾਸੀ ਪੀ ਗਏ ਸਨ, ਪਰ ਜਿਵੇਂ ਤਿੰਨਾਂ ਨੂੰ ਚੜ੍ਹੀ ਨਾ ਹੋਵੇ। ਉਹ ਤਿੰਨੇ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਰਹੇ। ਭੂਆ ਦੇ ਪੁੱਤਾਂ ਨੇ ਬੋਹੜ ਨੂੰ ਬਹੁਤ ਸਮਝਾਇਆ ਸੀ, ਵਿਕਰ ਨੇ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਕਿ ਉਹਨੇ ਇਹ ਚੰਗਾ ਕੰਮ ਨਹੀਂ ਕੀਤਾ, ਇਹਦਾ ਨਤੀਜਾ ਮਾੜਾ ਨਿਕਲੇਗਾ। ਉਹ ਜਿੰਨਾ ਉਹਨੂੰ ਸਮਝਾਉਂਦੇ ਉਨਾ ਹੀ ਹੋਰ ਡਰੀ ਜਾਂਦਾ, ਅਤੇ ਫਿਰ ਤਿੰਨੇ ਘਾਊ ਮਾਊ ਜਿਹੇ ਹੋ ਕੇ ਰੋਟੀ ਖਾਣ ਲੱਗੇ। ਜਵਾਕ ਕਦੋਂ ਦੇ ਸੌਂ ਚੁੱਕੇ ਸਨ, ਬਹੂਆਂ ਭਾਂਡਾ ਟਿੰਡਾ ਸਾਂਭਣ ਨੂੰ ਕਾਹਲੀਆਂ ਸਨ, ਰਾਤ ਖਾਸੀ ਹੋ ਚੁੱਕੀ ਸੀ। ਤੜਕੇ ਉੱਠ ਕੇ ਉਹਨਾਂ ਨੇ ਤਾਂ ਫਿਰ ਇਹੀ ਆਹਰ ਕਰਨਾ ਸੀ, ਅਤੇ ਫਿਰ ਉਹਨਾਂ ਨੇ ਬਹੁਤੀ ਗੱਲ ਨਹੀਂ ਕੀਤੀ। ਘਰ 'ਚ ਜਿਵੇਂ ਇੱਕ ਖਾਮੋਸ਼ੀ ਸਾਂ ਸਾਂ ਕਰਨ ਲੱਗ ਗਈ ਹੋਵੇ। ਕੈਲਾ ਦੋਵਾਂ ਨੂੰ ਲੈ ਕੇ ਘਰੋਂ ਬਾਹਰ ਹੋ ਗਿਆ। ਉਹ ਚੁੱਪ ਚਾਪ ਤੁਰੇ ਜਾ ਰਹੇ ਸਨ, ਪੈਰ ਦਾ ਮਾਮੂਲੀ ਖੜਕਾ ਵੀ ਜਿਵੇਂ ਵੱਡੀ ਅਵੱਗਿਆ ਬਣ ਉੱਠਦਾ ਹੋਵੇ। ਉਹਨਾਂ ਦਾ ਖੇਤ ਪਿੰਡ ਤੋਂ ਅੱਧ ਕੁ ਮੀਲ 'ਤੇ ਸੀ। ਖੇਤ ਦੇ ਇੱਕ ਖੁੰਝੇ ਉੱਚੇ ਥਾਂ ਸਰਕੜੇ ਦੀ ਛੱਤ ਵਾਲੀ ਪੁਰਾਣੀ ਝੂੰਬੀ ਸੀ। ਬੋਹੜ ਇਸ ਝੂੰਬੀ ਤੋਂ ਪਹਿਲਾਂ ਹੀ ਸਿਆਣੂ ਸੀ, ਇਹ ਡੱਬੇ ਵਰਗੀ ਝੂੰਬੀ ਸੀ, ਕਿਸੇ ਪਾਸਿਓਂ ਠੰਡੀ ਹਵਾ ਦੀ ਮਾਰ ਨਹੀਂ ਸੀ। ਅੰਦਰ ਇੱਕ ਮੰਜਾ ਬਿਸਤਰਾ ਵੀ ਸੀ, ਪਾਣੀ ਦਾ ਤੌੜਾ ਅਤੇ ਟੀਨ ਦਾ ਡੱਬਾ। ਝੂੰਬੀ 'ਚ ਉਹਨਾਂ ਨੂੰ ਛੱਡ ਕੇ ਕੈਲਾ ਕਹਿੰਦਾ, ਤੜਕੇ ਮੈਂ ਸਦਿਆਂ ਚਾਹ ਲੈ ਕੇ ਆਉਂ, ਬੇਸੰਸ ਹੋ ਕੇ ਪੈ ਜਾਓ ਇੱਥੇ। ਚਾਰ ਦਿਨ ਚਾਰ ਰਾਤਾਂ ਉਸੇ ਝੂੰਬੀ 'ਚ ਹੀ ਦੜੇ ਬੈਠੇ ਰਹੇ। ਤੜਕੇ ਆਥਣੇ ਕੈਲਾ ਰੋਟੀ ਦੇ ਜਾਂਦਾ, ਦੁੱਧ ਦੇ ਆਉਂਦਾ ਸੀ, ਚਾਹ ਪੱਤੀ ਅਤੇ ਗੁੜ ਸੀ। ਝੂੰਬੀ 'ਚ ਮਿੱਟੀ ਦੇ ਪੱਕੇ ਡਲਿਆਂ ਦਾ ਚੁੱਲ੍ਹਾ ਸੀ, ਪਤੀਲੀ ਸੀ, ਚਾਹ ਉਹ ਆਪ ਬਣਾ ਲੈਂਦੇ। ਰਾਤ ਬਰਾਤੇ ਕਦੇ ਝੂੰਬੀ 'ਚੋਂ ਬਾਹਰ ਨਿਕਲਦੇ ਹੋਣਗੇ, ਨਹੀਂ ਤਾਂ ਇਹ ਝੂੰਬੀ ਉਹਨਾਂ ਦਾ ਸੰਸਾਰ ਸੀ। ਪੰਜਵੇਂ ਦਿਨ ਕੈਲਾ ਤੜਕੇ ਤੜਕੇ ਚਾਰ ਬੇਸਣੀਆਂ ਰੋਟੀਆਂ ਚੰਬ ਦਾ ਚਾਰ ਧਰ ਕੇ ਅਤੇ ਕੱਚੇ ਦੁੱਧ ਦਾ ਡੋਲੂ ਲੈ ਕੇ ਆ ਗਿਆ। ਝੂੰਬੀ ਖਾਲੀ ਪਈ ਸੀ, ਉਹ ਨੇੜੇ ਤੇੜੇ ਵੀ ਕਿਧਰੇ ਨਹੀਂ ਸੀ। ਬਿਸਤਰਾ ਇਕੱਠਾ ਕਰਕੇ ਮੰਜੇ ਉੱਤੇ ਹੀ ਧਰ ਗਏ ਸਨ। ਪਹਿਲਾਂ ਤਾਂ ਝੂੰਬੀ ਵਿੱਚ ਹੀ ਖੜਾ ਕੁਝ ਸੋਚਦਾ ਰਿਹਾ, ਫਿਰ ਦੁੱਧ ਰੋਟੀ ਉਵੇਂ ਜਿਵੇਂ ਮੋੜ ਕੇ ਪਿੰਡ ਲੈ ਆਇਆ। ਟੱਬਰ 'ਚ ਗੱਲ ਕੀਤੀ ਤਾਂ ਸਾਰੇ ਸੋਚਣ ਲੱਗੇ, ਕਿੱਧਰ ਗਏ ਉਹ, ਦੱਸ ਕੇ ਕਿਉਂ ਨਹੀਂ ਗਏ? ਵਿਕਰ ਇੱਕ ਗੱਲੋਂ ਚੰਗਾ ਸੋਚਦਾ ਕਿ ਉਹਨਾਂ ਦਾ ਟੱਬਰ ਭਾਰ ਮੁਕਤ ਹੋ ਗਿਆ, ਝੂੰਬੀ ਵਿੱਚ ਹੀ ਫੜੇ ਜਾਂਦੇ ਤਾਂ ਵਾਧੂ ਦਾ ਉਹਨਾਂ ਦਾ ਟੱਬਰ ਵਿੱਚ ਹੀ ਵਲੇਟਿਆ ਜਾਂਦਾ। ਫਿਰ ਵੀ ਮਾਮੇ ਦਾ ਪੁੱਤ ਸੀ, ਵਿਕਰ ਬੋਹੜ ਦੀ ਚਿੰਤਾ ਵੀ ਕਰਦਾ, ਸਹੁਰਾ ਕਿੱਥੇ ਕਿੱਥੇ ਧੱਕੇ ਖਾਂਦਾ ਫਿਰਦਾ। ਉੱਧਰ ਧਰਮਗੜ੍ਹ ਪਿੰਡ 'ਚ ਹਾਹਾਕਾਰ ਮੱਚੀ ਹੋਈ ਸੀ। ਗੰਡੇ ਦੀ ਧੀ ਪਤਾ ਨਹੀਂ ਕਿੱਥੇ ਹੈ, ਪਤਾ ਨਹੀਂ ਉਹਨੂੰ ਕੌਣ ਲੈ ਗਿਆ ਜਾਂ ਆਪ ਹੀ ਉਹ ਕਿਸੇ ਨਾਲ ਨਿਕਲ ਗਈ। ਪਹਿਲਾਂ ਆਂਢ ਗੁਆਂਢ 'ਚ ਘੋਰ ਮਸੋਰਾ ਹੋਇਆ, ਫਿਰ ਅਗਵਾੜ 'ਚ ਗੱਲ ਨਿਕਲ ਕੇ ਸਾਰੇ ਪਿੰਡ 'ਚ ਫੈਲ ਗਈ। ਨਿੱਗ ਦੇ ਬੰਦੇ ਗੰਡੇ ਦੇ ਘਰ ਆਉਣ ਲੱਗੇ, ਉਦਣ ਤੋਂ ਹੀ ਉਹਨਾਂ ਦੇ ਘਰ ਚੁੱਲ੍ਹੇ 'ਚ ਅੱਗ ਸਵਾਰ ਕੇ ਨਹੀਂ ਬਣੀ ਸੀ, ਅੱਗ ਬਲਦੀ ਸੀ ਗੰਡੇ ਅਤੇ ਚਤਿੰਨੋ ਦੇ ਅੰਦਰ ਕਿਧਰੇ, ਜਿਹਦੀ ਬਾਹਰ ਕਿਧਰੇ ਲਾਟ ਵੀ ਨਹੀਂ ਨਿਕਲਦੀ ਸੀ। ਹਰਨੇਕ ਨੂੰ ਚਾਹੇ ਸਭ ਕੁਝ ਪਤਾ ਸੀ, ਪਰ ਉਹ ਬੋਲਦਾ ਨਹੀਂ ਸੀ। ਮਾਂ ਪਿਓ ਦੇ ਚਿਹਰਿਆਂ ਵੱਲ ਝਾਕ ਕੇ ਉਹ ਆਪ ਅੱਧਾ ਰਹਿ ਜਾਂਦਾ। ਡੰਗਰ ਪਸ਼ੂ ਕਿੱਲਿਆਂ ਤੋਂ ਖੋਲ੍ਹ ਕੇ ਉਹ ਬਾਹਰ ਖੇਤਾਂ ਵੱਲ ਜਾਂਦਾ ਤਾਂ ਕਿਸੇ ਨਾਲ ਅੱਖ ਨਾ ਮਿਲਾਉਂਦਾ। ਲੋਕਾਂ ਦੀਆਂ ਨਜ਼ਰਾਂ ਦੇ ਤੀਰ ਉਹਦੀ ਦੇਹ ਨੂੰ ਵਿੰਨਦੇ ਤੁਰੇ ਜਾਂਦੇ।
ਉਹ ਅੰਦਰੇ ਅੰਦਰ ਗਹਿਰੀਆਂ ਚੀਸਾਂ ਝੱਲੀ ਜਾਂਦਾ ਅਤੇ ਫਿਰ ਪਿੰਡ ਦੇ ਚਾਰ ਬੰਦੇ ਗੰਡੇ ਨੂੰ ਲੈ ਕੇ ਧਨੌਲੇ ਥਾਣੇ 'ਚ ਗਏ। ਦੂਜੇ ਬੰਦਿਆਂ ਨੇ ਥਾਣੇਦਾਰ ਨੂੰ ਸਾਰੀ ਗੱਲ ਦੱਸੀ। ਗੰਡੇ ਤੋਂ ਤਾਂ ਬੋਲਿਆ ਨਹੀਂ ਜਾਂਦਾ ਸੀ, ਉਹ ਤਾਂ ਗੂੰਗਾ ਬੋਲਾ ਜਿਹਾ ਬਣਿਆ ਧਰਤੀ ਉੱਤੇ ਪੈਰਾਂ ਭਾਰ ਬੈਠਾ ਸੀ, ਨਿਰੀ ਮਿੱਟੀ ਦੀ ਢੇਰੀ। ਬੰਦਿਆਂ ਨੇ ਮੁਨਸ਼ੀ ਨੂੰ ਰਪਟ ਲਿਖਵਾਈ ਸੀ, ਮੁਨਸ਼ੀ ਖੋਲ੍ਹ ਖੋਲ੍ਹ ਕੇ ਗੱਲਾਂ ਪੁੱਛਦਾ ਅਤੇ ਉਹ ਦੱਸੀ ਜਾਂਦੇ। ਉਹਨਾਂ ਨੇ ਇਹ ਨੰਗਾ ਚਿੱਟਾ ਬਿਆਨ ਲਿਖਵਾਇਆ ਸੀ ਕਿ ਉਹਨਾਂ ਦੇ ਅਗਵਾੜ ਦਾ ਮੁੰਡਾ ਬੋੜ ਜੈਕੁਰ ਨੂੰ ਪਿੰਡੋਂ ਕਿਧਰੇ ਲੈ ਗਿਆ, ਉਹਨਾਂ ਦੀ ਭਾਲ ਕੀਤੀ ਜਾਏ, ਬਸ ਗੰਡਾ ਸਿੰਘ ਦੀ ਧੀ ਖੈਰੀ ਮੇਰੀ ਵਾਪਸ ਘਰ ਆ ਜਾਏ, ਹੋਰ ਉਹਨਾਂ ਨੂੰ ਕੁਛ ਨਹੀਂ ਚਾਹੀਦਾ। ਗੰਡਾ ਚਾਹੇ ਨੇੜੇ ਹੀ ਬੈਠਾ ਸੀ ਅਤੇ ਸਭ ਕੁਛ ਸੁਣੀ ਜਾਂਦਾ ਸੀ, ਪਰ ਉਹਨੂੰ ਧਿਆਨ ਨਾਲ ਥੋੜ੍ਹਾ ਹੀ ਪਤਾ ਸੀ ਕਿ ਬੰਦਿਆਂ ਨੇ ਸਾਰਾ ਕੁਛ ਕੀ ਲਿਖਵਾਇਆ। ਮੁਨਸ਼ੀ ਦੇ ਕਹੇ 'ਤੇ ਉਹਨੇ ਤਾਂ ਬਸ ਰਪਟ ਉੱਤੇ ਖੱਬੇ ਹੱਥ ਦਾ ਅੰਗੂਠਾ ਲਾ ਦਿੱਤਾ ਸੀ। ਦੋ ਕੁ ਦਿਨਾਂ ਬਾਅਦ ਪੁਲਿਸ ਧਰਮਗੜ੍ਹ ਆਈ ਸੀ। ਉਹਨਾਂ ਨੇ ਨੰਬਰਦਾਰ ਅਤੇ ਚੌਕੀਦਾਰ ਨੂੰ ਬੁਲਾਇਆ ਸੀ ਅਤੇ ਉਹਨਾਂ ਨੂੰ ਨਾਲ ਲੈ ਕੇ ਬੜੀ ਫੁਰਤੀ ਨਾਲ ਬੋਰਡ ਦੇ ਘਰ ਪਹੁੰਚੇ। ਘਰ 'ਚ ਕੋਈ ਨਹੀਂ ਸੀ, ਬਾਹਰੋਂ ਹਾਕ ਮਾਰੀ, ਉਹ ਸਿੱਧੇ ਚੁੱਪ ਕੀਤੇ ਅੰਦਰ ਵਿਹੜੇ 'ਚ ਜਾ ਖੜ੍ਹੇ ਸਨ। ਸਾਰੇ ਬਾਰ ਖੁੱਲ੍ਹੇ ਪਏ ਸਨ, ਘਰ ਦੀਆਂ ਚੀਜ਼ਾਂ ਉੱਥੇ ਦੀਆਂ ਉੱਥੇ ਸਨ, ਜੂਠੇ ਭਾਂਡੇ ਪਏ ਸਨ, ਚੁੱਲ੍ਹੇ 'ਚੋਂ ਨਿੱਕਾ ਨਿੱਕਾ ਧੂੰਆਂ ਨਿਕਲ ਰਿਹਾ ਸੀ ਜਿਵੇਂ ਕੋਈ ਘਰ ਛੱਡ ਕੇ ਕਿਧਰੇ ਤੁਰ ਗਿਆ ਹੋਵੇ। ਕੱਲ੍ਹ ਸੀ ਵੀ ਐਂ ਹੋਈ, ਜਦੋਂ ਹੀ ਪੁਲਿਸ ਦੇ ਦੋ ਸਿਪਾਹੀ ਅਤੇ ਥਾਣੇਦਾਰ ਪਿੰਡ 'ਚ ਵੜੇ ਅਤੇ ਅਗਵਾੜ ਦੀ ਸੱਥ 'ਚ ਖੜ ਕੇ ਉਹਨਾਂ ਨੇ ਨੰਬਰਦਾਰ ਅਤੇ ਚੌਕੀਦਾਰ ਨੂੰ ਬੁਲਾਉਣ ਲਈ ਬੰਦਾ ਭੇਜਿਆ, ਉਸੇ ਵਕਤ ਕਿਸੇ ਨੇ ਜਾ ਕੇ ਬੋਰਡ ਦੀ ਮਾਂ ਨੂੰ ਦੱਸਤਾ, ਤਾਈ ਤੂੰ ਆਪਦਾ ਬਚਾਅ ਕਰ ਲੈ, ਨਹੀਂ ਤਾਂ ਤੈਨੂੰ ਹਬਕ ਦਬਕ ਹੋਊ, ਪਤਾ ਨਹੀਂ ਕੀ ਆਖਣ ਕਰਨਗੇ ਤੈਨੂੰ। ਮੌੜਾਂ ਵਾਲਿਆਂ ਕੋਲ ਗੱਲ ਪਹੁੰਚੀ ਸੀ ਤਾਂ ਮਾਮਾ ਬਿੰਬੋ ਨੂੰ ਆ ਕੇ ਲੈ ਗਿਆ ਸੀ, ਪਤਾ ਵੀ ਨਹੀਂ ਲੱਗਿਆ ਉਹ ਕਦੋਂ ਆਇਆ, ਕਦੋਂ ਕੁੜੀ ਨੂੰ ਲੈ ਕੇ ਤੁਰਿਆ। ਉਹਨੇ ਚੰਗਾ ਸੋਚਿਆ ਹੋਏਗਾ, ਛੇੜਾ ਤਾਂ ਛਿੜੂਗਾ ਹੁਣ, ਬੋਰਡ ਨੇ ਤਾਂ ਕਮਕੱਲੀ ਕਰ ਲਈ, ਬਿੰਬੋ ਵਿਚਾਰੀ ਕਿਉਂ ਭੋਗੀ। ਬੋਰਡ ਦੀ ਮਾਂ ਘਰ ਛੱਡ ਕੇ ਕਿੱਧਰ ਜਾਂਦੀ, ਉਹ ਜਿਗਰਾ ਕਰਕੇ ਪਿੰਡ ਹੀ ਬੈਠੀ ਹੋਈ ਸੀ। ਆਖਦੀ ਸੀ ਦੇਖੀ ਜਾਓ ਹੁਣ, ਪੁੱਤ ਜੇ ਕਪੂਤ ਨਿਕਲ ਗਿਆ ਝੱਲੂੰਗੀ, ਮਾਂ ਨੂੰ ਤਾਂ ਝੱਲਣੀਆਂ ਪੈਣਗੀਆਂ। ਉਹ ਪਿੰਡ 'ਚ ਹੀ ਕਿਧਰੇ ਛਿਪਣ ਹੋ ਗਈ, ਦੂਜੇ ਅਗਵਾੜ ਜਾ ਕੇ ਕਿਸੇ ਦੇ ਨੀਰੇ ਵਾਲੇ ਅੰਦਰ ਬੈਠ ਗਈ। ਉਹਨਾਂ ਦੇ ਗੁਆਂਢੀਆਂ ਤੱਕ ਵੀ ਕਿਸੇ ਨੂੰ ਸੋ ਨਹੀਂ ਸੀ, ਪੁਲਿਸ ਵਾਲਿਆਂ ਨੇ ਉਹਨੂੰ ਲੱਭਿਆ ਵੀ ਨਹੀਂ। ਸੱਥ 'ਚ ਆ ਕੇ ਥਾਣੇਦਾਰ ਮੰਜਾ ਢੁਆ ਕੇ ਬੈਠ ਗਿਆ, ਸਿਪਾਹੀ ਖੜ੍ਹੇ ਰਹੇ, ਅਗਵਾੜ ਦੇ ਬੰਦੇ ਅਤੇ ਪਿੰਡ ਵਿੱਚੋਂ ਆ ਕੇ ਵੀ ਕੁਝ ਜਣੇ ਥਾਣੇਦਾਰ ਸਾਹਮਣੇ ਹੱਥ ਬੰਨ੍ਹੀ ਖੜ੍ਹੇ ਸਨ। ਥਾਣੇਦਾਰ ਉਹਨਾਂ ਤੋਂ ਗੱਲੀਂ ਗੱਲੀਂ ਸਭ ਪੁੱਛ ਰਿਹਾ ਸੀ, ਸਾਰਾ ਭੇਤ ਲਿਆ ਸੀ। ਨੰਬਰਦਾਰ ਨੇ ਆਪਣੇ ਘਰੋਂ ਦੁੱਧ ਗਰਮ ਕਰਵਾ ਕੇ ਅਤੇ ਵਿੱਚ ਪੱਕਾ ਮਿੱਠਾ ਪਾ ਕੇ ਉਹਨਾਂ ਤਿੰਨਾਂ ਨੂੰ ਪਿਆਇਆ। ਸਾਰੇ ਆਖ ਰਹੇ ਸਨ, ਉਹਦਾ ਵਿਚਾਰੀ ਦਾ ਕੋਈ ਕਸੂਰ ਨਹੀਂ ਮਹਾਰਾਜ, ਉਹ ਤਾਂ ਗਰੀਬਣੀ ਹੈ ਜੀ, ਉਹਨੂੰ ਕੀ ਪਤਾ ਬੋਹੜ ਕਿੱਥੇ ਹੈ। ਪਿੰਡ 'ਚ ਦੋ ਨੰਬਰਦਾਰ ਸਨ, ਸਰਦਾਰ ਆਇਆ ਸੁਣ ਕੇ ਦੂਜਾ ਨੰਬਰਦਾਰ ਵੀ ਆ ਗਿਆ ਆਪੇ, ਉਹ ਤਿੰਨੇ ਘੋੜਿਆਂ ਉੱਤੇ ਆਏ ਸਨ। ਜਾਂਦਾ ਹੋਇਆ ਥਾਣੇਦਾਰ ਦੋਵੇਂ ਨੰਬਰਦਾਰਾਂ ਨੂੰ ਤਾੜ ਕੇ ਆ ਗਿਆ, ਕੋਈ ਪਤਾ ਲੱਗੇ ਮੁਜਰਮ ਦਾ ਤਾਂ ਝੱਟ ਤਲਾਹ ਕਰਨੀ ਹੈ, ਦੇਰੀ ਨਹੀਂ ਕਰਨੀ, ਅਸੀਂ ਫਿਰ ਵੀ ਆਉਂਦੇ ਰਹਾਂਗੇ, ਠੀਕ। ਦੋਵੇਂ ਨੰਬਰਦਾਰਾਂ ਨੇ ਸਿਰ ਨਵਾਇਆ ਅਤੇ ਬਾਕੀ ਬੰਦਿਆਂ ਨੇ ਵੀ। ਗੰਡਾ ਅਤੇ ਉਹਦਾ ਮੁੰਡਾ ਹਰਨੇਕ ਹਾਲੇ ਵੀ ਥਾਣੇਦਾਰ ਵੱਲ ਵਾਲੇ ਖਾਲੀ ਮੰਜੇ ਕੋਲ ਨੀਵੀਂ ਪਾਈ ਬੈਠੇ ਹੋਏ ਸਨ। ਦੋਵੇਂ ਨੰਬਰਦਾਰਾਂ ਅਤੇ ਪਿੰਡ ਦੇ ਹੋਰ ਬੰਦਿਆਂ ਨੇ ਗੰਡੇ ਦਾ ਦਿਲ ਧਰਾਇਆ, ਹੁਣ ਤਾਂ ਗੱਲ ਭਾਈ ਸਰਕਾਰੀ ਦਰਬਾਰੇ ਜਾ ਪਹੁੰਚੀ, ਤੈਨੂੰ ਇਨਸਾਫ ਮਿਲੂਗਾ, ਪਿੰਡ ਤੇਰੇ ਨਾਲ ਹੈ, ਉਹ ਤੇਰੀ ਧੀ ਨਹੀਂ ਸਾਡੀ ਸਭ ਦੀ ਧੀ ਹੈ। ਬੋਰਡ ਅਤੇ ਜੈਕੁਰ ਪਤਾ ਨਹੀਂ ਕਿੱਥੇ ਸਨ, ਪਿੰਡ 'ਚ ਇਹ ਹਵਾ ਵੀ ਪਹੁੰਚੀ ਸੀ ਕਿ ਉਹ ਕੁਝ ਦਿਨ ਚੱਕ ਭਾਈ ਕੇ ਭੂਆ ਦੇ ਪਿੰਡ ਰਿਹਾ ਸੀ ਅਤੇ ਫਿਰ ਉੱਥੋਂ ਦੋਵੇਂ ਪਤਾ ਨਹੀਂ ਕਿੱਧਰ ਨੂੰ ਤੁਰ ਗਏ ਸੀ। ਭੂਆ ਦੇ ਮੁੰਡਿਆਂ ਨੂੰ ਵੀ ਕੋਈ ਇਲਮ ਨਹੀਂ ਸੀ ਉਹਨਾਂ ਦਾ, ਪੁਲਿਸ ਫਿਰ ਵੀ ਕਦੇ ਕਦੇ ਧਰਮਗੜ੍ਹ ਆਉਂਦੀ, ਬੁੜੀ ਨੂੰ ਬੋਰਡ ਬਾਰੇ ਪੁੱਛਦੀ, ਉਹ ਕੁਝ ਵੀ ਨਹੀਂ ਆਖ ਸਕਦੀ ਸੀ, ਉਹਨੂੰ ਤਾਂ ਆਪ ਝੋਰਾ ਸੀ ਪੁੱਤ ਦਾ। ਜਦੋਂ ਹੀ ਪੁਲਿਸ ਆਉਂਦੀ ਪਿੰਡ ਦੇ ਦੋਵੇਂ ਨੰਬਰਦਾਰ ਅਤੇ ਅਗਵਾੜ ਦੇ ਹੋਰ ਬੰਦੇ ਝੱਟ ਇਕੱਠੇ ਹੋ ਜਾਂਦੇ ਅਤੇ ਬੋਰਡ ਦੀ ਮਾਂ ਦਾ ਪੱਖ ਪੂਰਦੇ। ਜਦੋਂ ਪਿੰਡ ਬੁੜੀ ਦੇ ਨਾਲ ਸੀ, ਕੀ ਕਰਦੀ ਪੁਲਿਸ? ਗੰਡਾ ਵੀ ਬੁੜੀ ਦੇ ਕੋਈ ਖਾਸ ਖਿਲਾਫ ਨਹੀਂ ਸੀ, ਉਹ ਸਮਝਦਾ ਸੀ ਮਾਂ ਵਿਚਾਰੀ ਦਾ ਇਹਦੇ 'ਚ ਕੀ ਦਖਲ ਹੈ, ਉਹ ਤਾਂ ਆਪ ਦੁਖੀ ਹੈ ਪੁੱਤ ਨੂੰ ਗੁਆ ਕੇ, ਬਿੰਬੋ ਨੂੰ ਮੌੜੀ ਤੋਰ ਰੱਖਿਆ। ਵਕਤ ਤੇਜ਼ ਰਫ਼ਤਾਰ ਨਾਲ ਘਿਸੜਨ ਲੱਗਿਆ, 2 ਸਾਲ ਲੰਘ ਗਏ, ਗੱਲ ਅਗਵਾੜ ਨੂੰ ਭੁੱਲਦੀ ਲੱਗੀ, ਭੁੱਲਦੀ ਵੀ ਨਹੀਂ ਸੀ। ਇਸ ਦੌਰਾਨ ਬੋਰਡ ਦੀ ਮਾਂ ਪ੍ਰਾਣ ਤਿਆਗ ਗਈ, ਘਰ ਨੂੰ ਜਿੰਦਰੇ ਲੱਗ ਗਏ। ਬਿੰਬੋ ਦਾ ਵਿਆਹ ਉਹਦੇ ਮਾਮੇ ਨੇ ਉੱਧਰ ਹੀ ਕਿਧਰੇ ਕਰ ਦਿੱਤਾ ਸੀ, ਧਰਮਗੜ੍ਹ ਦਾ ਕੋਈ ਬੰਦਾ ਨਹੀਂ ਗਿਆ, ਨਾ ਹੀ ਕਿਸੇ ਨੂੰ ਬੁਲਾਇਆ ਗਿਆ ਸੀ। ਗੰਡਾ ਅਤੇ ਉਹਦਾ ਮੁੰਡਾ ਹਰਨੇਕ ਖੇਤੀ ਦੇ ਕੰਮ 'ਚ ਪਹਿਲਾਂ ਵਾਂਗ ਹੀ ਰੁੱਝ ਗਏ, ਜਿਵੇਂ ਘਰ 'ਚ ਮਾੜਾ ਕੁਝ ਵਾਪਰਿਆ ਹੀ ਨਾ ਹੋਵੇ, ਚਿਤਨ ਨੂੰ ਹਾਰ ਚੁੱਕੀ ਸੀ, ਐਵੇਂ ਦੇਹ ਨੂੰ ਚੁੱਕੀ ਫਿਰਦੀ। ਇਸ ਦੌਰਾਨ ਬੋਰਡ ਅਤੇ ਜੈਕੁਰ ਪਤਾ ਨਹੀਂ ਕਿੱਥੇ ਕਿੱਥੇ ਲੁਕਦੇ ਫਿਰਦੇ ਰਹੇ, ਅਖੀਰ ਉਹ ਬੀਕਾਨੇਰ ਜਾ ਕੇ ਫੜੇ ਗਏ। ਉੱਥੋਂ ਦੀ ਪੁਲਿਸ ਨੂੰ ਉਹਨਾਂ 'ਤੇ ਸ਼ੱਕ ਹੋ ਗਿਆ ਸੀ,
ਬੀਕਾਨੇਰ ਦਾ ਰਾਜਾ ਬੜਾ ਸਖ਼ਤ ਸੀ। ਉਹਨੇ ਆਪਣੇ ਸਿਪਾਹੀ ਭੇਜ ਕੇ ਉਹਨਾਂ ਦੋਵਾਂ ਨੂੰ ਨਾਭੇ ਦੇ ਰਾਜੇ ਕੋਲ ਭੇਜ ਦਿੱਤਾ। ਧਨੌਲੇ ਦੀ ਪੁਲਿਸ ਭੇਜੀ ਗਈ। ਆਖਿਰ ਉਹਨਾਂ ਨੂੰ ਨਾਭੇ ਦੀ ਜੇਲ੍ਹ 'ਚ ਬੰਦ ਕਰਤਾ ਗਿਆ। ਮੁਕੱਦਮਾ ਤੁਰ ਪਿਆ। ਮੈਜਿਸਟਰੇਟ ਦੇ ਪੇਸ਼ੀਆਂ ਪੈਣ ਲੱਗੀਆਂ। ਧਰਮਗੜ੍ਹ ਦੇ ਬੰਦੇ ਆਉਂਦੇ, ਨੰਬਰਦਾਰ ਆਉਂਦੇ, ਗੰਡਾ ਉਹਨਾਂ ਨੂੰ ਆਪ ਲੈ ਕੇ ਆਉਂਦਾ ਸੀ। ਸਾਲ ਭਰ ਮੁਕੱਦਮਾ ਚੱਲਦਾ ਰਿਹਾ। ਬੋੜ ਦਾ ਪਿੰਡ ਵਿੱਚ ਕੋਈ ਪੱਖ ਨਹੀਂ ਸੀ। ਗੰਡੇ ਦੇ ਪੱਖ ਵਿੱਚ ਸਾਰਾ ਧਰਮਗੜ੍ਹ ਸੀ। ਬੋੜ ਦਾ ਮਾਮਾ ਮੋੜਾਂ ਤੋਂ ਆਉਂਦਾ ਅਤੇ ਉਹਦੀ ਬੱਚਤ ਦੇ ਉਪਰਾਲੇ ਕਰਦਾ। ਉਹਨੇ ਨਾਭੇ ਦਾ ਇੱਕ ਤਜਰਬੇਕਾਰ ਵਕੀਲ ਵੀ ਕੀਤਾ ਹੋਇਆ ਸੀ। ਮੈਜਿਸਟਰੇਟ ਤੋਂ ਅੱਗੇ ਗੱਲ ਮਹਾਰਾਜ ਤੱਕ ਵੀ ਪਹੁੰਚੀ ਹੋਈ ਸੀ। ਰਾਜਾ ਦਰਿਆ ਦਿਲ ਸੀ ਅਤੇ ਇਨਸਾਫ ਪਸੰਦ ਵੀ। ਰਿਆਸਤਾਂ ਦਾ ਜ਼ਮਾਨਾ ਸੀ, 47 ਹਾਲੇ ਵਾਪਰਿਆ ਨਹੀਂ ਸੀ। ਉਸ ਵੇਲੇ ਰਿਆਸਤ ਨਾਭੇ ਦਾ ਮਹਾਰਾਜ ਪ੍ਰਤਾਪ ਸਿੰਘ ਸੀ। ਚਾਹੇ ਉਹ ਨੌਜਵਾਨ ਸੀ ਪਰ ਬੁੱਧੀ ਦਾ ਤੇਜ਼ ਅਤੇ ਦੂਰ ਅੰਦੇਸ਼ ਰਾਜਾ ਸੀ। ਫਿਰ ਵੀ ਮਹਾਰਾਜਾ ਹੀਰਾ ਸਿੰਘ ਦਾ ਪੋਤਾ ਅਤੇ ਦੇਸ਼ ਭਗਤ ਨਾਭਾ ਨਰੇਸ਼ ਰਿਪੂਦਮਨ ਸਿੰਘ ਦਾ ਪੁੱਤਰ ਸੀ। ਮਹਾਰਾਜੇ ਦੀ ਮਨਸ਼ਾ ਮੈਜਿਸਟਰੇਟ ਤੱਕ ਪਹੁੰਚਾ ਦਿੱਤੀ ਗਈ। ਹੁਕਮ ਜਿਹੀ ਸਲਾਹ ਸੀ ਕਿ ਲੜਕੀ ਦਾ ਬਿਆਨ ਕਲਮਬੰਦ ਕੀਤਾ ਜਾਏ। ਜਿਵੇਂ ਉਹ ਚਾਹੁੰਦੀ ਹੈ ਉਵੇਂ ਫੈਸਲਾ ਕੀਤਾ ਜਾਏ। ਫੈਸਲੇ ਵਾਲੇ ਦਿਨ ਨਾਭੇ ਗੰਡਾ ਸਿੰਘ ਗਿਆ ਸੀ। ਪਿੰਡ ਦੇ 4-5 ਬੰਦੇ ਹੋਰ ਵੀ ਸਨ। ਦੋਵੇਂ ਨੰਬਰਦਾਰ ਗਏ, ਚੰਨਣ ਸਿੰਘ ਅਤੇ ਅਰਜਨ ਸਿੰਘ। ਦੋਵੇਂ ਨੰਬਰਦਾਰਾਂ ਕੋਲ 12 ਬੋਰ ਦੀਆਂ ਦੁਨਾਲੀਆਂ ਬੰਦੂਕਾਂ ਸਨ। ਪਿੰਡ ਵਾਲਿਆਂ ਨੂੰ ਪੱਕੀ ਉਮੀਦ ਸੀ ਕਿ ਉਹਨਾਂ ਨੂੰ ਨਾਭਿਓਂ ਸਹੀ ਇਨਸਾਫ ਮਿਲੇਗਾ। ਲੜਕੀ ਉਹਨਾਂ ਦੇ ਹਵਾਲੇ ਕਰਤੀ ਜਾਏਗੀ ਅਤੇ ਉਹ ਉਹਨੂੰ ਸੰਭਾਲ ਕੇ ਧਰਮਗੜ੍ਹ ਲੈ ਆਉਣਗੇ। ਬੋਰ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲੇਗੀ। ਫਿਰ ਵੀ ਨਾਭਾ ਮਹਾਰਾਜਾ ਹੀਰਾ ਸਿੰਘ ਦੀ ਰਿਆਸਤ ਹੈ। ਉਸ ਪ੍ਰਤਾਪੀ ਰਾਜੇ ਦੇ ਰਾਜ ਵਿੱਚ ਹੁਣ ਤੱਕ ਇਨਸਾਫ ਹੀ ਮਿਲਦਾ ਆਇਆ ਸੀ। ਧਰਮਗੜ੍ਹ ਪਿੰਡ ਦੇ ਲੋਕ ਬੋੜ ਨੂੰ ਦੋਸ਼ੀ ਮੰਨੇ ਬੈਠੇ ਸਨ। ਸਭ ਦੀ ਹਮਦਰਦੀ ਗੰਡੇ ਨਾਲ ਸੀ। ਇਸੇ ਕਰਕੇ ਫੈਸਲੇ ਵਾਲੇ ਦਿਨ ਧਰਮਗੜ੍ਹ ਦਾ ਇੱਕ ਵੀ ਬੰਦਾ ਬੋੜ ਦਾ ਹਿਮਾਇਤੀ ਬਣ ਕੇ ਨਾਭੇ ਨਹੀਂ ਗਿਆ। ਗਿਆ ਤਾਂ ਗਿਆ, ਬਸ ਉਹਦਾ ਮਾਮਾ ਕਾਹਨ ਸਿੰਘ ਮੋੜਨ ਤੋਂ। ਜੈਕੁਰ ਨੇ ਬਿਆਨ ਦਿੱਤਾ ਸੀ ਕਿ ਉਹ ਬੋੜ ਦੇ ਵਸੇਗੀ, ਉਹਦੀ ਘਰਵਾਲੀ ਬਣ ਕੇ। ਉਹ ਧਰਮਗੜ੍ਹ ਆਪਣੇ ਮਾਂ ਬਾਪ ਕੋਲ ਨਹੀਂ ਜਾਣਾ ਚਾਹੁੰਦੀ। ਉਹ ਇਹ ਮੂੰਹ ਲੈ ਕੇ ਹੁਣ ਆਪਣੇ ਪਿੰਡ ਨਹੀਂ ਜਾਏਗੀ। ਜਿੱਥੇ ਉਹਨੇ ਪਹੁੰਚਣਾ ਸੀ ਪਹੁੰਚ ਗਈ ਹੈ। ਮੈਜਿਸਟਰੇਟ ਨੇ ਫੈਸਲਾ ਸੁਣਾਇਆ ਕਿ ਗੰਡਾ ਸਿੰਘ ਦੀ ਧੀ ਜੈ ਕੌਰ ਧਰਮਗੜ੍ਹ ਦੇ ਬੋੜ ਸਿੰਘ ਪੁੱਤਰ ਰਾਮ ਸਿੰਘ ਦੇ ਘਰ ਵਸੇਗੀ, ਪਰ ਇੱਕ ਪੱਕੀ ਸ਼ਰਤ ਹੈ ਕਿ ਉਹ ਦੋਵੇਂ ਮੁੜ ਕੇ ਕਦੇ ਧਰਮਗੜ੍ਹ ਦੀ ਜੂਹ 'ਚ ਨਹੀਂ ਜਾਣਗੇ। ਰਿਆਸਤ ਨਾਭਾ ਦੇ ਕਿਸੇ ਪਿੰਡ ਵਿੱਚ ਵੀ ਨਹੀਂ ਰਹਿਣਗੇ। ਧਰਮਗੜ੍ਹ ਵਾਲੇ ਢਿੱਲੇ ਮੂੰਹ ਲੈ ਕੇ ਵਾਪਸ ਪਿੰਡ ਆ ਗਏ। ਰਾਜੇ ਦੇ ਹੁਕਮਾਂ ਸਾਹਮਣੇ ਉਹਨਾਂ ਦਾ ਕੀ ਜ਼ੋਰ ਭੁਗਦਾ ਸੀ। ਮਾਮਾ ਕਾਹਨ ਸਿੰਘ ਉਹਨਾਂ ਦੋਵਾਂ ਨੂੰ ਐਨ ਸੰਭਾਲ ਕੇ ਆਪਣੇ ਪਿੰਡ ਲੈ ਆਏ ਆ, ਜਿਵੇਂ ਕੋਈ ਕੁੱਕੜੀ ਆਪਣੇ ਖੰਭਾਂ ਹੇਠ ਚੂਚਿਆਂ ਨੂੰ ਛਪਾ ਲੈਂਦੀ ਹੋਵੇ। ਪਿੰਡ ਮੋੜਾਂ ਰਿਆਸਤ ਪਟਿਆਲਾ ਵਿੱਚ ਸੀ। ਮਾਮਾ ਸੀ, ਮਾਮੇ ਦਾ ਪੁੱਤ ਸੀ, ਨੂੰਹ ਸੀ, ਜਵਾਕ ਸਨ। ਬੋੜ ਦੀ ਮਾਮੀ ਨਹੀਂ ਸੀ। ਬੋੜ ਚੁੱਪ ਸੀ, ਗੁੰਮ ਸੁੰਮ ਰਹਿਣ ਲੱਗਿਆ, ਨਾ ਹੱਸਦਾ ਨਾ ਸੁਆਰ ਕੇ ਬੋਲਦਾ, ਗੱਲਬਾਤ ਕਰਦਾ। ਉਹ ਮਾਮੇ ਦੇ ਪੁੱਤ ਮਹਿੰਦਰ ਨਾਲ ਖੇਤਾਂ ਨੂੰ ਤੁਰ ਪੈਂਦਾ ਅਤੇ ਖੇਤੀ ਦਾ ਕੰਮ ਕਰਾਉਂਦਾ। ਮਹਿੰਦਰ ਦੀ ਹਰ ਗੱਲ ਮੰਨ ਲੈਂਦਾ, ਇੱਕ ਤਰ੍ਹਾਂ ਨਾਲ ਦਿਨ ਕੱਟੀ ਕਰਦਾ। ਉੱਧਰ ਘਰ 'ਚ ਜੈਕੁਰ ਮਹਿੰਦਰ ਦੀ ਬਹੂ ਨਾਲ ਕੰਮ ਧੰਦਾ ਕਰਦੀ ਫਿਰਦੀ, ਨੀਵੀਂ ਹੋ ਕੇ ਰਹਿੰਦੀ। ਪਹਿਲਾਂ ਤਾਂ ਮਹਿੰਦਰ ਅਤੇ ਉਹਦੀ ਬਹੂ ਨੂੰ ਉਹ ਉਪਰੇ ਉਪਰੇ ਲੱਗੇ, ਜਿਵੇਂ ਕੋਈ ਮੱਲੋ ਮੱਲੀ ਘਰ ਆ ਵੜਿਆ ਹੋਵੇ। ਫਿਰ ਉਹ ਰੱਜ ਮਿਚ ਗਏ। ਉਹਨਾਂ ਦੇ ਜਵਾਕਾਂ ਦਾ ਮੋਹ ਕਰਦੇ, ਉਹ ਆਪਣੇ ਆਪਣੇ ਜਿਹੇ ਲੱਗਦੇ। ਉਹ ਕੰਮ ਵੀ ਤਾਂ ਕਰਦੇ ਸਨ, ਘਰ 'ਚ ਨਵੇਂ ਆਏ ਜੀਆਂ ਦਾ ਕੋਈ ਖਾਸ ਭਾਰ ਨਹੀਂ ਸੀ। ਮਾਮਾ ਬੋੜ ਨਾਲ ਅੱਡ ਬੈਠ ਕੇ ਗੱਲ ਗੁਰਬਤ ਵੀ ਕਰਦਾ ਸੀ। ਰਾਤ ਨੂੰ ਉਹਨਾਂ ਦੇ ਡੰਗਰ ਵਾਲੇ ਘਰ ਜਾ ਪੈਂਦੇ ਸਨ। ਜੈਕੁਰ ਨੇ ਇੱਕ ਬੱਚੇ ਨੂੰ ਵੀ ਜਨਮ ਦਿੱਤਾ ਸੀ, ਇਹ ਮੁੰਡਾ ਸੀ। ਮਹਿੰਦਰ ਦੀ ਬਹੂ ਨੇ ਜੈਕੁਰ ਦਾ ਪੂਰਾ ਔੜ ਪੌੜ ਕੀਤਾ। ਉਹਨਾਂ ਲਈ ਕੋਈ ਦੋ ਨਹੀਂ ਸੀ, ਆਪਣੇ ਹੀ ਸਨ। ਪਰ ਮੁੰਡਾ ਬਚ ਨਹੀਂ ਸਕਿਆ, 2 ਮਹੀਨੇ ਦਾ ਹੋ ਕੇ ਮੁੱਕ ਗਿਆ। ਗਰਮੀ ਦਾ ਮਹੀਨਾ ਸੀ, ਜਿੱਦਣ ਦਾ ਜੰਮਿਆ ਰੋਂਦਾ ਬਹੁਤ ਸੀ। ਰੋ ਰੋ ਉਹਦੇ ਗਲ ਦੀਆਂ ਰਗਾਂ ਬੈਠ ਗਈਆਂ ਸੀ। ਮਾਂ ਦਾ ਦੁੱਧ ਚੁੰਘਿਆ ਨਹੀਂ ਜਾਂਦਾ ਸੀ, ਬੱਕਰੀ ਦਾ ਦੁੱਧ ਬੱਤੀ ਨਾਲ ਉਹਦੇ ਅੰਦਰ ਥੋੜ੍ਹਾ ਥੋੜ੍ਹਾ ਲੰਘਾਉਂਦੇ, ਪਰ ਉਹ ਦਿਨੋ ਦਿਨ ਘੱਟਦਾ ਹੀ ਤੁਰਿਆ ਗਿਆ। ਮਾਮਾ ਆਖਦਾ ਉਹਦੀ ਵਧੀ ਨਹੀਂ ਸੀ। ਵਕਤ ਛੇਤੀ ਛੇਤੀ ਬਦਲ ਰਿਹਾ ਸੀ। ਇੰਨੇ ਨੂੰ ਦੇਸ਼ ਆਜ਼ਾਦ ਹੋ ਗਿਆ। ਅੰਗਰੇਜ਼ ਚਲੇ ਗਏ ਅਤੇ ਦੇਸ਼ ਦੀ ਵਾਗਡੋਰ ਹਿੰਦੁਸਤਾਨ ਦੇ ਆਪਣੇ ਹੱਥ ਆ ਗਈ। ਪਰ ਪਾਕਿਸਤਾਨ ਨਾਂ ਦਾ ਇੱਕ ਵੱਖਰਾ ਮੁਲਕ ਹੋਂਦ 'ਚ ਆ ਚੁੱਕਿਆ ਸੀ। ਪੰਜਾਬ ਦੇ ਮੁਸਲਮਾਨ ਬਹੁਤੇ ਮਾਰੇ ਗਏ, ਕੁਛ ਉੱਧਰ ਪਾਕਿਸਤਾਨ ਨੂੰ ਚਲੇ ਗਏ ਅਤੇ ਬਹੁਤ ਥੋੜ੍ਹੇ ਇੱਧਰ ਹੀ ਛੁਪਦੇ ਛੁਪਾਉਂਦੇ ਰਹਿ ਗਏ। ਪਿੰਡਾਂ ਦੇ ਅਣਜਾਣ ਲੋਕ ਆਖ ਰਹੇ ਸਨ, ਦਿੱਲੀ ਦੀ ਗੱਦੀ 'ਤੇ ਹੁਣ ਨਹਿਰੂ ਹੈ ਕੋਈ ਆਪਣਾ ਰਾਜਾ। ਰਿਆਸਤਾਂ ਟੁੱਟ ਚੁੱਕੀਆਂ ਸਨ, ਰਾਜਿਆਂ ਦੇ ਰਾਜ ਨਾ ਰਹੇ। ਜਦੋਂ ਰਾਜ ਨਾ ਰਹੇ ਤਾਂ ਉਹਨਾਂ ਦੇ ਕਾਨੂੰਨ ਅਤੇ ਹੁਕਮ ਵੀ ਕਿੱਥੇ ਰਹਿ ਗਏ? ਬੋਰਡ ਅਤੇ ਜੈਕੁਰ ਲਈ ਹੁਣ ਖੁੱਲ੍ਹ ਖੇਡ ਸੀ। ਉਹ ਜਿੱਥੇ ਮਰਜ਼ੀ ਰਹਿਣ, ਉਹ ਵਾਪਸ ਪਿੰਡ ਧਰਮਗੜ੍ਹ ਆ ਕੇ ਵੀ ਰਹਿ ਸਕਦੇ ਸਨ।
ਬੋੜ ਨੇ ਇੱਕ ਦਿਨ ਮਾਮੇ ਕਾਹਨ ਸਿੰਘ ਨਾਲ ਸਲਾਹ ਕੀਤੀ ਕਿ ਉਹ ਕਿਉਂ ਨਾ ਹੁਣ ਮੌੜਾਂ ਤੋਂ ਚਲੇ ਜਾਣ ਅਤੇ ਸਿਰ ਖੁਦ ਧਰਮਗੜ੍ਹ ਜਾ ਕੇ ਹੀ ਰਹਿਣ। ਹੁਣ ਕੀ ਹੈ, ਹੁਣ ਤਾਂ ਵਕਤ ਗੁਜ਼ਰ ਗਿਆ, ਲੋਕਾਂ 'ਚੋਂ ਵਿਰੋਧ ਨਹੀਂ ਰਹਿ ਗਿਆ ਹੋਏਗਾ। ਗੰਢੇ ਕੇ ਉਹਨਾਂ ਨਾਲ ਨਹੀਂ ਬੋਲਣ ਵਰਤਣਗੇ ਨਾ ਵਰਤਣ, ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਜੋ ਬੀਤ ਗਈ ਸੋ ਬੀਤ ਗਈ। ਕਾਹਨ ਸਿੰਘ ਵੱਡੀ ਉਮਰ ਦਾ ਸੀ, ਫਿਰ ਵੀ ਸਿਆਣਾ ਸੀ, ਉਹਨੇ ਦੁਨੀਆ ਦੇਖੀ ਹੋਈ ਸੀ। ਕਹਿਣ ਲੱਗਿਆ, ਹਾਲੇ ਭਾਈ ਤੂੰ ਪਿੰਡ ਨਾ ਜਾ, ਪਿੰਡ ਦੀ ਹਵਾ ਦੇਖ। ਐਂ ਕੀ ਡਾਰਾ ਮਾਮਾ, ਕੀ ਆਖ ਤੂੰ ਮੈਨੂੰ ਕੋਈ, ਜਦੋਂ ਜੈਕੁਰ ਮੇਰੇ ਵੱਲ। ਬੋਰਡ ਨੂੰ ਪਿੰਡ ਦਾ ਮੋਹ ਧੂੰਆਂ ਪਾ ਰਿਹਾ ਸੀ। ਜੇ ਰਹਿ ਨਹੀਂ ਸਕਦਾ ਤਾਂ ਇਉਂ ਕਰੋ, ਤੁਸੀਂ ਖੇਤ ਜਾ ਕੇ ਰਹਿਣ ਲੱਗ ਪਓ। ਆਪਦੇ ਖੂਹ 'ਤੇ ਕੋਠਾ ਹੈਗਾ ਤੁਹਾਡਾ, ਪਿੰਡ ਦੀ ਸੋ ਤੁਹਾਨੂੰ ਉੱਥੇ ਬੈਠਿਆਂ ਨੂੰ ਪਹੁੰਚਦੀ ਰਹੋ। ਅਜੇ ਤਾਂ ਭਾਈ ਤੇਲ ਦੇਖ, ਤੇਲ ਦੀ ਧਾਰ ਦੇਖ, ਸਿਆਣਾ ਬਣੀਦਾ ਹੁੰਦਾ। ਮਾਮੇ ਦੀ ਗੱਲ ਬੋਰਡ ਦੇ ਦਿਮਾਗ 'ਚ ਵੜ ਗਈ। ਦੋ ਚੌ ਦਿਨਾਂ ਅੰਦਰ ਹੀ ਉਹਨਾਂ ਨੇ ਆਪਣੀ ਤਿਆਰੀ ਕਰ ਲਈ, ਨਿੱਕਾ ਮੋਟਾ ਛਿੱਚ ਪੱਤ ਸਾਂਭ ਲਿਆ। ਮਾਮਾ ਉਹਨਾਂ ਨੂੰ ਧੁਰ ਛੱਡਣ ਲਈ ਨਾਲ ਹੀ ਤੁਰ ਪਿਆ। ਜੈਕੁਰ ਆਉਂਦੀ ਹੋਈ ਮਹਿੰਦਰ ਦੀ ਬਹੂ ਨੂੰ ਜੱਫੀ ਪਾ ਕੇ ਮਿਲੀ ਸੀ। ਜਵਾਕਾਂ ਨੂੰ ਗੋਦੀ 'ਚ ਲੈ ਕੇ ਲਾਡ ਕੀਤਾ। ਧਰਮਗੜ੍ਹ ਉਹਨਾਂ ਦਾ ਖੇਤ ਪਿੰਡ ਦੇ ਖੋਹ ਦੀ ਵਾਟ ਉੱਤੇ ਸੀ। ਕੋਠੇ ਨੂੰ ਤਖਤੇ ਤਾਂ ਸਨ ਪਰ ਅੰਦਰ ਕੁਝ ਨਹੀਂ ਸੀ। ਤਿੰਨ ਪਾਸੇ ਕੰਧਾਂ 'ਚ ਛੱਡੇ ਹੋਏ ਮੋਰੇ ਕੋਠੇ ਦੀ ਚੁੱਪ ਨੂੰ ਬਾਹਰਲੀ ਦੁਨੀਆ ਨਾਲ ਜੋੜਦੇ ਸਨ। ਕੰਨਾਂ 'ਚ ਹਵਾਵਾਂ ਦੇ ਬੋਲ ਗੂੰਜਦੇ ਅਤੇ ਮੋਰਿਆਂ ਵਿੱਚ ਦੀ ਅੰਦਰ ਆ ਰਹੀ ਰੋਸ਼ਨੀ ਕੋਠੇ ਦਾ ਜਗਰਾਫੀਆ ਸਮਝਾਉਂਦੀ। ਨੇੜੇ ਦੇ ਖੇਤਾਂ 'ਚ ਦੋ ਕੋਠੇ ਹੋਰ ਵੀ ਸਨ। ਬੋਰਡ ਇੱਕ ਕੋਠੇ 'ਚ ਗਿਆ, ਉਹਨਾਂ ਦਾ ਮੰਜਾ ਚੁੱਕ ਲਿਆ। ਉੱਥੇ ਉਹਨਾਂ ਦਾ ਕੋਈ ਨਹੀਂ ਸੀ ਪਰ ਬੋਰਡ ਨੂੰ ਪਤਾ ਸੀ ਉਹ ਕਿਹਦਾ ਕੋਠਾ। ਆਪਣੇ ਕੋਠੇ 'ਚ ਮਾਮੇ ਨੂੰ ਮੰਜੇ ਉੱਤੇ ਬਿਠਾ ਕੇ ਉਹ ਫਿਰ ਦੂਜੇ ਕੋਠੇ ਨੂੰ ਤੁਰ ਪਿਆ। ਉੱਥੇ ਤਾਂ ਬੰਦੇ ਤੁਰੇ ਫਿਰਦੇ ਸਨ, ਉਹਨਾਂ ਦੀ ਬੁੜੀ ਵੀ ਸੀ। ਪਹਿਲਾਂ ਤਾਂ ਉਹਨਾਂ ਨੇ ਬੋਰਡ ਨੂੰ ਪਛਾਣਿਆ ਹੀ ਨਹੀਂ, ਪਰ ਜਦੋਂ ਪਤਾ ਲੱਗਿਆ ਤਾਂ ਹੈਰਾਨ ਹੋਏ। ਉਹਨੇ ਜੱਫੀਆਂ ਪਾਈ ਜਾਣ, ਹੱਥ ਮਿਲਾਉਣ, ਉਹਦਾ ਹਾਲ ਚਾਲ ਪੁੱਛ ਰਹੇ ਸੀ। ਉਹਨੇ ਇੱਕ ਮੰਜਾ ਮੰਗਿਆ, ਦਰੀ ਖੇਸ ਵੀ। ਉਹਨੇ ਝੱਟ ਇਹ ਵੀ ਦੱਸਤਾ ਕਿ ਜੈਕੁਰ ਨਾਲ ਹੈ, ਮਾਮਾ ਹੈ ਮੇਰਾ। ਬੁੜੀ ਦੇ ਕੰਨ ਰਸੇ ਤੋਂ ਭੱਜੀ ਭੱਜੀ ਬੋਰਡ ਦੇ ਕੋਠੇ ਵੱਲ ਗਈ। ਜੈਕੁਰ ਕਾਹਨ ਸਿੰਘ ਤੋਂ ਥੋੜ੍ਹਾ ਹੱਟ ਕੇ ਪਰਾਂ ਬੈਠੀ ਧਰਤੀ ਉੱਤੇ ਡੱਕੇ ਨਾਲ ਲਕੀਰਾਂ ਕੱਢ ਰਹੀ ਸੀ। ਇਹ ਬੁੜੀ ਉਹਨਾਂ ਦੇ ਗੁਆਂਢ 'ਚੋਂ ਹੀ ਸੀ ਅਤੇ ਉਹਦੀ ਮਾਂ 'ਚ ਤਿੰਨੋਂ ਦੀ ਪੱਕੀ ਸਹੇਲੀ ਸੀ। ਜੈਕੁਰ ਨੂੰ ਜਿਵੇਂ ਉਹਦੀ ਮਾਂ ਮਿਲ ਪਈ ਹੋਵੇ। ਉਹ ਉੱਠ ਕੇ ਕਰਮ ਉਹਦੇ ਗਲ ਨੂੰ ਚਿੰਬੜ ਗਈ ਅਤੇ ਉੱਚਾ ਉੱਚਾ ਰੋਣ ਲੱਗੀ। ਜੈਕੁਰ ਦੇ ਬੋਲ 'ਚ ਬੀਤੇ ਦਾ ਪੂਰਾ ਰੁਦਨ ਸੀ ਅਤੇ ਆਪਣੀ ਧਰਤੀ ਦਾ ਮੋਹ ਵੀ। ਉਹਦਾ ਬੇਸੁੱਧ ਰੋਣ ਜਿਵੇਂ ਕੋਈ ਭੁੱਲ ਬਖਸ਼ਾ ਰਿਹਾ ਹੋਵੇ। ਕਰਮ ਉਹਨੂੰ ਆਪਣੀ ਹਿੱਕ ਨਾਲੋਂ ਪਰਾਂ ਨਹੀਂ ਕਰ ਰਹੀ ਸੀ। ਫਿਰ ਉਹਨੇ ਪੁੱਛ ਪੁੱਛ ਕਰਕੇ ਜੈਕੁਰ ਨੂੰ ਚੁੱਪ ਕਰਾਇਆ ਅਤੇ ਉਹਦੀਆਂ ਅੱਖਾਂ ਦਾ ਪਾਣੀ ਆਪਣੀ ਚੁੰਨੀ ਦੇ ਲੜ ਨਾਲ ਪੂੰਝਿਆ। ਉਹ ਹੌਕੇ ਲੈ ਰਹੀ ਸੀ ਅਤੇ ਫਿਰ ਉਹ ਜੈਕੁਰ ਨੂੰ ਆਪਣੇ ਕੋਠੇ ਵੱਲ ਲੈ ਤੁਰੀ। ਜੈਕੁਰ ਦੀਆਂ ਚੀਕਾਂ ਸੁਣ ਕੇ ਕਾਹਨ ਸਿੰਘ ਵੀ ਭੈ ਮਾਂਝਿਆ ਹੋਇਆ ਬੈਠਾ ਸੀ। ਉਸੇ ਨੂੰ ਆਪਣੀ ਕਪਾਹ ਗੁੱਡ ਰਹੇ ਸਨ ਕਰਮ ਉਹਦੇ ਦੋਵੇਂ ਮੁੰਡੇ ਅਤੇ ਸੀਰੀ। ਬੁੜੀ ਉਹਨਾਂ ਦੀ ਰੋਟੀ ਲੈ ਕੇ ਆਈ ਸੀ। ਜਦੋਂ ਖੇਤ 'ਚ ਬਹੁਤ ਬੰਦੇ ਕੰਮ ਕਰ ਰਹੇ ਹੁੰਦੇ ਅਤੇ ਕੰਮ ਦਾ ਜ਼ੋਰ ਹੁੰਦਾ ਫਿਰ ਤਾਂ ਉਹ ਇੱਥੇ ਰੋਟੀ ਪਕਾ ਲੈਂਦੇ ਸਨ। ਕੋਠੇ 'ਚ ਆਟੇ ਦਾ ਪੀਪਾ ਪਿਆ ਹੋਇਆ ਸੀ, ਮੂੰਗੀ ਅਤੇ ਮਸਰੀ ਦੀਆਂ ਦਾਲਾਂ ਸਨ, ਗੰਢਾ ਲਸਣ ਤਾਂ ਖੇਤਾਂ 'ਚ ਹੀ ਸੀ। ਕੋਠੇ ਦੇ ਇੱਕ ਪਾਸੇ ਝਲਾਣੀ ਜਿਹੀ ਛੱਤ ਕੇ ਚੁੱਲ੍ਹਾ ਧਰਿਆ ਹੋਇਆ ਸੀ। ਕਰਮ ਉਹਨੇ ਰੋਟੀ ਪਕਾਉਣ ਨੂੰ ਬਿੰਦ ਲਾਇਆ, ਮੂੰਗੀ ਦੀ ਦਾਲ ਬਣਾ ਲਈ। ਬੰਦੇ ਤਾਂ ਜੈਕੁਰ ਦਾ ਸਿਰ ਪਲੋਸ ਕੇ ਅਤੇ ਦੋ ਕੁ ਚਾਰ ਗੱਲਾਂ ਕਰਕੇ ਕਪਾਹ ਗੁੱਡਣ ਜਾ ਲੱਗੇ। ਕਰਮੋ ਨੇ ਉਹਨਾਂ ਤਿੰਨਾਂ ਨੂੰ ਰੋਟੀ ਖਵਾਤੀ, ਆਖ ਰਹੀ ਸੀ ਪਿੰਡ ਨੂੰ ਚੱਲੋ, ਪਰ ਬੋਰਡ ਨੇ ਸਾਫ ਸੁਣਾ ਦਿੱਤਾ ਕਿ ਹਾਲੇ ਕੁਝ ਦਿਨ ਪਿੰਡ ਨਹੀਂ ਜਾਣਗੇ, ਇੱਥੇ ਕੋਠੇ 'ਚ ਹੀ ਰਿਹਾ ਕਰਨਗੇ। ਅਤੇ ਫਿਰ ਦਿਨ ਢਲੇ, ਕਰਮੋ ਤਾਂ ਪਿੰਡ ਨੂੰ ਆ ਗਈ। ਆਟਾ ਅਤੇ ਹੋਰ ਨਿੱਕ ਸੁੱਕ ਕਰਮੋ ਦੇ ਮੁੰਡੇ ਬੋਰਡ ਦੇ ਕੋਠੇ 'ਚ ਹੀ ਧਰ ਗਏ। ਪਕਾਓ ਅਤੇ ਖਾਓ, ਮੌਜਾਂ ਕਰੋ, ਹੋਰ ਜਿਹੜੀ ਚੀਜ਼ ਵਸਤ ਦੀ ਲੋੜ ਹੈ ਕੁੱਲ ਚੀਜ਼ ਕੱਲ੍ਹ ਨੂੰ ਪਿੰਡੋਂ ਆ ਜੂਗੀ। ਸੰਸਾ ਨਹੀਂ ਕਰਨਾ ਕਿਸੇ ਗੱਲ ਦਾ ਪੂਰਾ ਵੀ। ਮੁੰਡੇ ਆਖ ਕੇ ਗਏ ਸਨ, ਉਹ ਮੱਕੀ ਦੀ ਗੁੱਲ ਵਾਲੀ ਕਿਧਰੇ ਲੁਕੋ ਕੇ ਰੱਖੀ ਇੱਕ ਘਸਮੈਲੀ ਜੀ ਬੋਤਲ ਵੀ ਬੋਰਡ ਨੂੰ ਫੜਾ ਗਏ। ਕਹਿੰਦੇ ਮਾਮੇ ਦੀ ਸੇਵਾ ਹੋਜੂ, ਆਨੰਦ ਵੱਡੋ ਆਪਦਾ। ਬੋਰਡ ਦੇ ਕੋਠੇ ਸਾਹਮਣੇ 40 ਕੁ ਕਰਮਾਂ ਦੀ ਵਿੱਥ ਉੱਤੇ ਉਹਨਾਂ ਦਾ ਖੂਹ ਸੀ। ਖੂਹ 'ਤੇ ਹਲਟ ਸੀ, ਹਲਟ ਦੇ ਚਾਰੇ ਪਾਸੇ ਲੱਕੜਾਂ ਗੱਡੀਆਂ ਹੋਈਆਂ ਸੀ। ਇਹ ਦਰਖਤਾਂ ਦੇ ਮੁੱਢ ਸਨ। ਜਦੋਂ ਬੋਰਡ ਪਿੰਡ ਹੁੰਦਾ ਸੀ ਉਹਨਾਂ ਦੀ ਜ਼ਮੀਨ ਉਹਨਾਂ ਦੇ ਸ਼ਰੀਕੇ ਵਿੱਚੋਂ ਹੀ ਬੰਤ ਡੁੱਡੇ ਦੇ ਪਿੰਡ ਮੁੰਡੇ ਹਿੱਸੇ 'ਤੇ ਵਾਹੁੰਦੇ ਬੀਜਦੇ ਸੀ। ਹੁਣ ਵੀ ਜ਼ਮੀਨ ਉਹਨਾਂ ਕੋਲ ਹੀ ਸੀ। ਬਿੰਬੋ ਇੱਥੇ ਆਉਂਦੀ ਨਹੀਂ ਸੀ, ਮਾਂ ਰਹੀ ਨਹੀਂ, ਬੋਰਡ ਦਾ ਕੋਈ ਥਾਂ ਟਿਕਾਣਾ ਨਹੀਂ ਸੀ। ਜ਼ਮੀਨ ਫਿਰ ਵੀ ਉਹਨਾਂ ਦੀ ਉਹਨਾਂ ਨੇ ਹੀ ਰੱਖੀ। ਆਖਦੇ ਸਨ ਜਦੋਂ ਕਦੇ ਬੋਰਡ ਆਊਗਾ, ਕਦੇ ਤਾਂ ਆਊਗਾ ਹੀ, ਸਾਰਾ ਹਿਸਾਬ ਦੇ ਦਿਆਂਗੇ ਡੱਕੋ ਡੱਲ। ਜਿਵੇਂ ਕਦੇ ਉਹਨਾਂ ਦੇ ਪਿੰਡੋਂ ਨਿਕਲਣ ਬਾਅਦ ਚਰਚਾ ਹੋਈ ਸੀ, ਉਵੇਂ ਹੀ ਹੁਣ ਉਹਨਾਂ ਦੇ ਵਾਪਸ ਮੁੜ ਆਉਣ ਦੀ ਚਰਚਾ ਹੋਣ ਲੱਗੀ। ਪਹਿਲਾਂ ਅਖਬਾਰ 'ਚ ਹੈਰਾਨੀ ਖਿੰਡਣ ਲੱਗੀ, ਫਿਰ ਸਾਰੇ ਪਿੰਡ 'ਚ ਜਾ ਵੜੀ। ਅਖਬਾਰ 'ਤੇ ਪਿੰਡ ਦੇ ਬੰਦੇ ਬੋਰਡ ਨੂੰ ਖੇਤ ਮਿਲਣ ਆਉਂਦੇ, ਗੱਲਾਂ ਮਾਰ ਜਾਂਦੇ। ਉਹਦੇ ਪੁਰਾਣੇ ਮਿੱਤਰ ਬੇਲੀ ਘਰ ਦੀ ਕੱਢੀ ਦਾਰੂ
ਦੀ ਬੋਤਲ ਦੇ ਜਾਂਦੇ, ਕੋਈ ਕੋਈ ਉਹਦੇ ਨਾਲ ਪਿਆਲਾ ਸਾਂਝਾ ਕਰਕੇ ਜਾਂਦਾ। ਬੰਤ ਡੁੱਡੇ ਦੇ ਦੋਵੇਂ ਮੁੰਡੇ ਤਾਂ ਅਗਲੇ ਦਿਨ ਹੀ ਕੋਠੀ ਪਹੁੰਚੇ ਸਨ। ਗੱਡਾ ਜੋੜ ਕੇ ਆਏ, ਵਿੱਚ ਆਟੇ ਦੀ ਬੋਰੀ ਰੱਖ ਕੇ ਲਿਆਏ, ਛੋਲੇ ਮੂੰਗੀ ਆਲੂ ਗੰਢੇ ਲਸਣ ਲੂਣ ਮਿਰਚ ਮਸਾਲਾ ਸਭ ਲੈ ਕੇ ਆਏ। ਮੰਜੇ ਬਿਸਤਰੇ ਵੀ ਗੱਡੇ ਉੱਤੇ ਹੀ ਲੱਦ ਲਿਆਏ। ਲੰਮੀ ਪੱਤੀ ਦੀ ਚਾਹ ਅਤੇ ਗੁੜ ਦੀਆਂ ਦੋ ਪੰਸੇਰੀਆਂ ਵੀ ਦੇ ਗਏ ਸਨ। ਜਿਹੜਾ ਵੀ ਕੋਈ ਪਿੰਡੋਂ ਜਾਂਦਾ ਦੁੱਧ ਦਾ ਡੋਲਣਾ ਲੈ ਕੇ ਜਾਂਦਾ। ਬੋਰਡ ਅਤੇ ਜੈਕੁਰ ਨੂੰ ਲੱਗਦਾ ਜਿਵੇਂ ਸਾਰਾ ਪਿੰਡ ਉਹਨਾਂ ਦਾ ਹਮਦਰਦੀ ਹੈ, ਉਹਨਾਂ ਵੱਲ ਝੁਕਿਆ ਪਿਆ। ਉਹਨਾਂ ਨੂੰ ਇਹ ਪੱਕਾ ਯਕੀਨ ਸੀ ਕਿ ਉਹਨਾਂ ਨੂੰ ਪਿੰਡ 'ਚ ਜੇ ਕੋਈ ਨਹੀਂ ਚਾਹੁੰਦਾ ਤਾਂ ਉਹ ਗੰਡੇ ਦਾ ਟੱਬਰ ਹੈ। ਗੰਡੇ ਕੇ ਫੱਟਾਂ ਉੱਤੇ ਤਾਂ ਉਹ ਲੂਣ ਸਮਾਨ ਸਨ। ਬੋਰਡ ਸੋਚਦਾ ਰਹਿੰਦਾ ਅਤੇ ਉਹਨੇ ਜੈਕੁਰ ਨੂੰ ਕਈ ਵਾਰੀ ਕਿਹਾ ਸੀ, ਜੱਗਾ ਮੇਰਾ ਸਾਲਾ ਕਿੱਧਰੇ ਮਰ ਗਿਆ, ਉਹ ਕਿਉਂ ਨਹੀਂ ਆਇਆ, ਕਿ ਉਹਨੂੰ ਪਤਾ ਨਹੀਂ ਲੱਗਿਆ ਆਪਣਾ। ਇੱਕ ਦਿਨ ਗੱਲ ਛਿੜੀ ਤੋਂ ਬੰਤ ਡੁੱਡੇ ਦੇ ਮੁੰਡਿਆਂ ਨੇ ਬੋਰਡ ਨੂੰ ਦੱਸਿਆ ਕਿ ਜੱਗਾ ਪਿੰਡ ਕਿੱਥੇ ਹੈ, ਹੋਰ ਕਿੱਥੇ ਆ ਉਹ। ਫਿਰ ਬੋਰਡ ਛੇਤੀ ਜਾਣਨਾ ਚਾਹੁੰਦਾ ਸੀ, ਉਹ ਤਾਂ ਬਾਹਮਣਾਂ ਦੀ ਬਹੂ ਨੂੰ ਲੈ ਕੇ ਬਹੁ ਬੀਟ ਮੰਗੂ ਮਜ਼ਾਕ ਜੇ ਨਾਲ ਬੋਲਿਆ। ਕਿਹਦੀ ਬਹੂ, ਬੋਰਡ ਨੇ ਪੁੱਛਿਆ। ਉਹ ਗੋਬਿੰਦ ਦੀ ਬਹੂ, ਹੋਰ ਕਿਹੜੀ, ਆਪਣੇ ਅਗਵਾੜੋਂ ਹੀ ਮੰਗੂ ਹੀ ਦੱਸ ਰਿਹਾ ਸੀ। ਕਰਤਾ ਉਹੀ ਕੰਮ, ਮੈਨੂੰ ਤਾਂ ਉਦੋਂ ਹੀ ਪਤਾ ਸੀ ਬਈ ਇੱਕ ਦਿਨ ਐਂ ਕਰੂ, ਪੱਟਿਆ ਵਿਆ। ਬੋਰਡ ਜਿਵੇਂ ਆਪਣੇ ਆਪ ਨੂੰ ਹੀ ਆਖ ਰਿਹਾ ਹੋਵੇ, ਕਿਉਂ ਤੈਨੂੰ ਕਿਵੇਂ ਪਤਾ ਸੀ ਬਈ ਉਹਦਾ ਉਹ ਪਹਿਲੇ ਗਵਾੜੋਂ। ਮੰਗੂ ਨੇ ਹੈਰਾਨੀ ਦਿਖਾਈ। ਉਹ ਭਾਈ ਮੰਗੂ ਸਾਡਾ ਇਕੱਠਾ ਖਾਣ ਪੀਣ ਸੀ, ਉਹ ਆਪਣੇ ਗਵਾੜ ਇਸੇ ਝਾਕ 'ਤੇ ਆਉਂਦਾ ਹੁੰਦਾ, ਗਾਹਾਂ ਆਪਣੇ ਆਵੜਦਾ, ਦੇਖਣ ਨਾਲ ਇਹੀ ਸਮਝਦੇ ਬਈ ਉਹ ਮੇਰੇ ਕੋਲ ਆਉਂਦਾ। ਤੇਰਾ ਤਾਂ ਯਾਰ ਸੀ, ਜੱਗੇ ਨੇ ਮਾੜਾ ਕੰਮ ਕੀਤਾ, ਵੱਡਾ ਭਾਈ ਦਿਆਲ ਬੋਲਿਆ। ਇਹ ਤਾਂ ਦਿਲ ਮਿਲੇ ਦਾ ਮੇਲਾ ਹੈ, ਕਿਸੇ ਦੇ ਕੋਈ ਵੱਸ ਨਹੀਂ ਭਾਈ। ਬੋਰਡ ਫਿਰ ਆਪਣੇ ਅੰਦਰ ਝਾਕ ਗਿਆ। ਨਹੀਂ, ਇੱਕ ਹੋਰ ਮਾੜਾ ਕੀਤਾ ਉਹਨੇ। ਉਹ ਕੀ? ਜਿਸ ਸਾਲ ਤੂੰ ਲੈ ਕੇ ਗਿਆ ਨਾ ਜੈਕੁਰ ਨੂੰ, ਉਦੋਂ ਜੇ ਹੀ ਉਹਦਾ ਵਿਆਹ ਹੋ ਗਿਆ ਸੀ। ਬਹੂ ਇੰਨੀ ਛੈਲ, ਪੁੱਛ ਨਾ ਕੁਛ, ਅਸੀਂ ਤਾਂ ਦੇਖੀ ਹੈ, ਪਰ ਉਹਨੇ ਬਾਹਮਣੀ ਦਾ ਖੈੜਾ ਨਹੀਂ ਛੱਡਿਆ, ਆਉਂਦਾ ਬੜਕਾ ਮਾਰਦਾ ਉਹਦੇ ਘਰ, ਬਾਹਮਣੀ ਖਾਤਰ ਸਹੁਰੇ ਨੇ ਆਪਦੀ ਛੱਡਤੀ, ਇਹ ਮਾੜਾ ਕੀਤਾ ਉਹਨੇ। ਦਿਆਲ ਜੋ ਹਮੇਸ਼ਾ ਸਿਆਣਪ ਜੀ ਵਿੱਚ ਰਹਿੰਦਾ ਸੀ ਆ ਗਿਆ, ਆਖ ਰਿਹਾ ਸੀ, ਅੱਛਾ ਉਹ ਵਿਆਹਿਆ ਗਿਆ ਸੀ, ਹੋਰ ਅਗਲਿਆਂ ਨੇ ਤਾਂ ਚੜ੍ਹਾਤਾ ਸੀ ਉੱਚੇ ਥਾਂ ਪਾਣੀ, ਪਰ ਸਹੁਰੇ ਨੇ ਵਕਤ ਨਾ ਵਿਚਾਰਿਆ, ਬਾਹਮਣੀ ਦੇ ਆਉਂਦਾ ਜਾਂਦਾ ਰਹਿੰਦਾ। ਤੀਵੀਂ ਨੂੰ ਧੱਕਾ ਨਹੀਂ ਸੀ ਦੇਣਾ, ਦਿਆਲ ਜਿਵੇਂ ਬਹੂ ਦਾ ਝੋਰਾ ਕਰ ਰਿਹਾ ਹੋਵੇ। ਹਾਂ, ਇਹ ਤਾਂ ਬੁਰਾ ਕੀਤਾ ਉਹਨੇ, ਸਾਲਾ ਮੇਰਾ ਪਹਿਲੇ ਦਿਨ ਉਹ ਚੱਕਵੇਂ ਪੈਰੀ ਸੀ। ਬੋਰਡ ਖਾਸਾ ਚਿਰ ਬੈਠਾ ਰਿਹਾ, ਉਹ ਪਤਾ ਨਹੀਂ ਕੀ ਸੋਚ ਰਿਹਾ ਸੀ ਜੱਗੇ ਬਾਬਤ ਜਾਂ ਬਹੂ ਬਾਬਤ। ਬਾਹਮਣਾਂ ਦੀ ਬਹੂ ਬਾਬਤ ਸ਼ਾਇਦ ਉਹ ਕੁਝ ਵੀ ਨਹੀਂ ਸੋਚ ਰਿਹਾ ਹੋਏਗਾ। ਉਹ ਪਿੰਡ ਨਹੀਂ ਗਏ, ਜਿਵੇਂ ਉੱਥੇ ਧਰਮਗੜ੍ਹ ਵੱਸ ਗਿਆ ਹੋਵੇ। ਉਹਨਾਂ ਕੋਲ ਤਾਂ ਸਾਰਾ ਅਗਵਾੜ ਆਉਣ ਜਾਣ ਲੱਗ ਪਿਆ ਸੀ। ਨਵੀਂ ਉਮਰ ਦੇ ਮੁੰਡੇ ਜੈਕੁਰ ਨੂੰ ਭੂਆ ਆਖਦੇ ਅਤੇ ਉਹ ਵੀ ਉਹਨਾਂ ਨੂੰ ਪੂਰਾ ਮੋਹ ਕਰਦੀ। ਕੋਠੇ 'ਚ ਆਇਆ ਗਿਆ, ਦੁੱਧ ਆਮ ਪਿਆ ਰਹਿੰਦਾ, ਉਹ ਹਰ ਇੱਕ ਲਈ ਚਾਹ ਕਰਦੀ, ਇਕੱਲੇ ਇਕੱਲੇ ਘਰ ਦਾ ਹਾਲ ਚਾਲ ਪੁੱਛਣ ਲੱਗਦੀ। ਗੰਡੇ ਦੇ ਘਰ ਦੇ ਕੋਲ ਬਾਹਮਣਾਂ ਦਾ ਘਰ ਸੀ। ਬੱਗੂ ਬਾਹਮਣ ਦਾ ਇੱਕੋ ਮੁੰਡਾ ਸੀ, ਪਿੰਡ 'ਚ ਪ੍ਰਾਇਮਰੀ ਸਕੂਲ ਖੁੱਲ੍ਹ ਚੁੱਕਿਆ ਸੀ, ਨਾ ਤਾਂ ਉਹ ਸਕੂਲ ਜਾਂਦਾ ਅਤੇ ਨਾ ਹੀ ਘਰ 'ਚ ਨਿਚਲਾ ਬੈਠਦਾ। ਔਲੋ ਹੱਥਾ ਸੀ, ਜੀ ਜੀ ਦੇ ਉਲਾਂਭੇ ਆਉਂਦੇ। ਅਖੀਰ ਇਸਰੀ ਬੁੜੀ ਉਹਦੀ ਮਾਂ ਨੇ ਉਹਨੂੰ ਮਹੀਆਂ ਮਗਰ ਲਾ ਦਿੱਤਾ। ਉਹਨਾਂ ਦੀ ਆਪਣੀ ਮੱਝ ਸੀ, ਪਾਲੀਆਂ ਵਿੱਚ ਪਾਲੀ ਤੁਰਿਆ ਫਿਰਦਾ ਰਹਿੰਦਾ। ਇੱਕ ਵਾਰ ਖੇਤ ਦੀ ਵੱਟ ਉੱਤੋਂ ਉਹਨੂੰ ਫੀਮ ਦੀ ਡੱਬੀ ਮਿਲ ਗਈ। ਉਹਨੇ ਕਈ ਪਾਲੀ ਮੁੰਡਿਆਂ ਨੂੰ ਫੀਮ ਦਾ ਕੰਡਾ ਕੰਡਾ ਖੁਆ ਦਿੱਤਾ ਸੀ। ਪਤਾ ਨਹੀਂ ਇਹ ਗੱਲ ਐਵੇਂ ਗੱਲ ਫੈਲ ਗਈ ਜਾਂ ਉਹਨੇ ਸੱਚੀ ਪਾਲੀਆਂ ਨੂੰ ਫੀਮ ਵਰਤਾਈ ਸੀ। ਸਾਰੇ ਪਾਲੀ ਆਪਣਾ ਕੁੱਲ ਢਾਂਡਾ ਵੱਛਾ ਲੈ ਕੇ ਪਿੰਡ ਨੂੰ ਪਰਤ ਆਏ ਸਨ। ਮਾਵਾਂ ਉਹਨਾਂ ਨੂੰ ਖੱਟੀਆਂ ਚੀਜ਼ਾਂ ਖੁਆਉਂਦੀਆਂ ਫਿਰਦੀਆਂ ਸਨ ਤਾਂ ਕਿ ਫੀਮ ਦਾ ਅਸਰ ਘੱਟ ਜਾਏ। ਚਤਿੰਨੋ ਦਾ ਇਸਰੀ ਬੁੜੀ ਨਾਲ ਮੋਹ ਹੀ ਬੜਾ ਸੀ। ਜੱਟਾਂ ਅਤੇ ਬਾਹਮਣਾਂ ਵਾਲਾ ਕੋਈ ਫਰਕ ਨਹੀਂ ਸੀ, ਦਾਲ ਪਾਣੀ ਦਾ ਲੈਣ ਦੇਣ ਸੀ। ਦੋਵੇਂ ਜਣੀਆਂ ਕੰਮ ਧੰਦਾ ਮੁਕਾ ਕੇ ਆਪਣੇ ਟੱਬਰ ਦੀਆਂ ਗੱਲਾਂ ਕਰਦੀਆਂ, ਸਾਕ ਸਕੀਰੀ 'ਚ ਜਾ ਵੜਦੀਆਂ, ਗੱਲੀ। ਈਸਰੀ ਨੇ ਰੂਪ ਮਸਾਂ ਦੇਖਿਆ ਸੀ, ਉਹਦੇ ਪਹਿਲਾਂ ਕਈ ਜਵਾਕ ਹੋ ਕੇ ਮਰਦੇ ਰਹੇ ਸੀ, ਇਹ ਬਚ ਗਿਆ। ਹੁਣ ਜਦੋਂ ਜੈਕੁਰ ਮੁੜ ਕੇ ਆਈ ਅਤੇ ਉਹ ਕੋਠੀ ਰਹਿੰਦੇ ਸਨ, ਰੂਪ ਦੀ ਉਮਰ 7-8 ਸਾਲ ਸੀ। ਉਹ ਕੋਠਿਆਂ ਵੱਲ ਮੱਝਾਂ ਲੈ ਕੇ ਗਏ ਤਾਂ ਇੱਕ ਕਿੱਕਰ ਦੀ ਛਾਂ ਥੱਲੇ ਬੈਠੇ ਬੈਠੇ ਗੱਲਾਂ ਕਰਨ ਲੱਗੇ। ਮੱਝਾਂ ਨੇੜੇ ਦੇ ਇੱਕ ਖਾਲੀ ਖੇਤ 'ਚ ਖਾਲ ਦੀ ਵੱਟ ਉੱਤੇ ਰਸ ਮਰੋੜ ਜੇ ਘਾਹ ਨੂੰ ਮੂੰਹ ਮਾਰ ਰਹੀਆਂ ਸਨ। ਉਹ ਕਿਸੇ ਦੀ ਪੈਲੀ 'ਚ ਜਾ ਵੜਦੀਆਂ ਤਾਂ ਇੱਕ ਮੁੰਡਾ ਕੋਈ ਭੱਜ ਕੇ ਮੋੜਾ ਲਾਉਂਦਾ। ਇੱਕ ਵਾਰ ਰੂਪ ਮੋੜਾ ਲਾਉਣ ਗਿਆ ਤਾਂ ਕੋਠੇ ਦੇ ਬਾਹਰ ਅੱਗੇ ਖੜ੍ਹੀ ਜੈਕੁਰ ਉਹਨੂੰ ਦੇਖ ਰਹੀ ਸੀ। ਪੁੱਛਣ ਲੱਗੀ, ਤੂੰ ਕਿਹਦਾ ਮੁੰਡਾ ਹੈ ਵੇ? ਮੈਂ ਤਾਂ ਭੂਆ ਇਸਰੀ ਬੁੜੀ ਦਾ ਮੁੰਡਾ, ਬੱਗੂ ਦਾ, ਰੂਪ ਨੇ ਟੁਣਕਵਾਂ ਤਿੱਖਾ ਬੋਲ ਕੱਢਿਆ। ਜੈਕੁਰ ਜਦੋਂ ਬੋਰਡ ਨਾਲ ਗਈ ਹੈ,
ਉਹ ਰੂਪ ਉਦੋਂ ਜੰਮਿਆ ਨਹੀਂ ਹੋਏਗਾ, ਇਸੇ ਕਰਕੇ ਉਹਨੂੰ ਜਾਣਦੀ ਨਹੀਂ ਸੀ। ਪਰ ਈਸਰੀ ਦਾ ਨਾਂ ਸੁਣ ਕੇ ਉਹਦੇ ਦਿਲ 'ਚ ਇੱਕ ਡੂੰਘਾ ਮੋਹ ਜਾਗ ਪਿਆ। ਉਹਨੇ ਭੱਜ ਕੇ ਜਾ ਕੇ ਉਹਦੀ ਬਾਂਹ ਫੜ ਲਈ ਅਤੇ ਉਹਨੂੰ ਬੁੱਕਲ 'ਚ ਲੈ ਲਿਆ, ਪਿਆਰ ਕਰਨ ਲੱਗੀ। ਕਹਿੰਦੀ ਆ ਵੇ ਤੈਨੂੰ ਚਾਹ ਪਿਆਵਾਂ। ਜੈਕੁਰ ਨੇ ਬਹੁਤੇ ਦੁੱਧ ਵਾਲੀ ਨਰੋਈ ਜਿਹੀ ਚਾਹ ਬਣਾਈ। ਰੂਪ ਨੂੰ ਘੁੱਟਾਂ ਭਰਦੇ ਨੂੰ ਦੇਖੀ ਗਈ, ਸੋਚ ਰਹੀ ਸੀ ਪਤਾ ਨਹੀਂ ਕੀ ਸੋਚ ਰਹੀ ਹੋਏਗੀ। ਉਹਦਾ ਆਪਣਾ ਮੁੰਡਾ ਜਿਉਂਦਾ ਰਹਿੰਦਾ ਤਾਂ ਹੁਣ ਨੂੰ ਐਡਾ ਹੁੰਦਾ, ਉਹਦੇ ਵਰਗਾ ਹੀ ਨਿਕਲਦਾ। ਉਹ ਇੱਕ ਸਾਲ ਹੀ ਖੇਤ ਰਹੇ ਸਨ, ਫਿਰ ਪਿੰਡ ਨੂੰ ਆ ਗਏ। ਬੋਰਡ ਪਹਿਲਾਂ ਕਈ ਵਾਰ ਪਿੰਡ ਆ ਚੁੱਕਿਆ ਸੀ, ਆਪਣਾ ਘਰ ਦੇਖ ਗਿਆ, ਉਵੇਂ ਦਾ ਉਵੇਂ ਪਿਆ ਸੀ। ਬਾਰਾਂ ਨੂੰ ਜੰਦੇ ਕੁੰਡੇ ਲੱਗੇ ਹੋਏ, ਜੰਦੇ ਕੁੰਡੇ ਲਾਉਣ ਦਾ ਕੰਮ ਬੰਤ ਡੁੱਡੇ ਨੇ ਕੀਤਾ। ਘਰ ਅੰਦਰੋਂ ਇੱਕ ਰਿਸ਼ਮ ਭਰ ਵੀ ਕੋਈ ਚੀਜ਼ ਇੱਧਰ ਉੱਧਰ ਨਹੀਂ ਸੀ ਕੀਤੀ। ਬੰਤ ਦੀ ਇਮਾਨਦਾਰੀ ਅਗਵਾੜ 'ਚ ਮੰਨੀ ਹੋਈ ਸੀ ਅਤੇ ਹੁਣ ਬੰਤ ਦੇ ਮੁੰਡੇ ਵੀ ਬਾਪ ਉੱਤੇ ਗਏ ਸੀ। ਉਹਨਾਂ ਨੇ ਹੀ ਬੋਰਡ ਨੂੰ ਪਿੰਡ ਲਿਆਂਦਾ, ਆਖਦੇ ਸਨ ਇੱਥੇ ਰੋਈਆਂ 'ਚ ਕਾਹਨੂੰ ਬੈਠਾ ਹੈ, ਆਪਦੇ ਘਰ ਆ ਜਾ, ਚਾਰ ਬੰਦੇ ਮੂੰਹ ਮੱਥੇ ਲੱਗਿਆ ਕਰਨਗੇ, ਤੇਰਾ ਆਪਦਾ ਪਿੰਡ ਹੈ ਭਾਈ, ਤੂੰ ਕੋਈ ਬਗਾਨਾ ਤਾਂ ਨਹੀਂ। ਉਹ ਤਾਂ ਗਈਆਂ ਗੱਲਾਂ ਦੂਰ, ਹੁਣ ਉਹ ਵਕਤ ਨਹੀਂ ਰਹੇ। ਮੰਗੂ ਟੋਭੇ ਤੋਂ ਕਾਲੀ ਮਿੱਟੀ ਦਾ ਗੱਡਾ ਭਰ ਲਿਆ, ਪੱਲੋਂ ਪਾ ਕੇ ਬੋਰਡ ਦੇ ਵਿਹੜੇ 'ਚ ਮਿੱਟੀ ਦੀ ਕਹਾਣੀ ਕਰ ਲਈ। ਨਿੱਤ ਆਤਣੇ ਪਾਣੀ ਪਾ ਕੇ ਉਹ ਮਿੱਟੀ ਨੂੰ ਲੱਤ ਦੇ ਜਾਂਦਾ ਅਤੇ ਫਿਰ ਜੈਕੁਰ ਨੇ ਇੱਕ ਚਮਿਆਰੀ ਸੱਦ ਲਈ। ਮੰਗੂ ਅਤੇ ਦਿਆਲ ਦੀਆਂ ਬਹੂਆਂ ਆ ਗਈਆਂ, ਚੌਥੀ ਉਹ ਆਪ। ਕੱਚਾ ਘਰ ਸੀ, ਪਹਿਲਾਂ ਤਾਂ ਛੱਤਾਂ ਲਿਪੀਆਂ, ਫਿਰ ਸਾਰੇ ਘਰ ਅੰਦਰ ਤਲੀ ਦੇ ਦਿੱਤੀ, ਕੰਧਾਂ 'ਤੇ ਪਾਂਡੂ ਦਾ ਪੋਚਾ ਫੇਰਿਆ। ਕਿੰਨੇ ਸਾਲਾਂ ਦੇ ਬੰਦ ਪਏ ਸੜੇ ਘਰ 'ਚੋਂ ਮਿੱਟੀ ਦੀ ਖੁਸ਼ਬੂ ਆਉਣ ਲੱਗੀ। ਥਾਲੀ ਵਾਂਗ ਮਾਨ ਸਵਾਰ ਕੇ ਚਮਕਾ ਦਿੱਤਾ ਸੀ ਬੋਰਡ ਦਾ ਘਰ ਬੁੜੀਆਂ ਨੇ। ਸਮਾਂ ਧੀਮੀ ਗਤੀ ਨਾਲ ਬੀਤਦਾ ਜਾ ਰਿਹਾ ਸੀ। ਬੋਰਡ ਕਦੇ ਕਦੇ ਪਿੰਡ 'ਚ ਗੇੜਾ ਮਾਰ ਆਉਂਦਾ, ਬਹੁਤਾ ਕਰਕੇ ਘਰ ਹੀ ਰਹਿੰਦਾ। ਉਹਦੇ ਮਿੱਤਰ ਬੇਲੀ ਉਹਦੇ ਘਰ ਆ ਕੇ ਉਹਨੂੰ ਮਿਲ ਜਾਂਦੇ। ਕਦੇ ਕਦੇ ਘਰ ਦੀ ਕੱਢੀ ਦਾਰੂ ਦਾ ਜੁਗਾੜ ਵੀ ਹੋ ਜਾਂਦਾ। ਪਿੰਡ 'ਚ ਬੀਰਾ ਮਜ਼੍ਹਬੀ ਮਹੀਨੇ 'ਚ ਇੱਕ ਅੱਧ ਵਾਰ ਬੱਕਰਾ ਵੱਢਦਾ ਸੀ, ਤੱਕੜੀ ਨਾਲ ਜੋਕ ਕੇ ਮਾਸ ਵੇਚਦਾ। ਪਤਾ ਲੱਗੇ ਤੇ ਕੋਈ ਜਣਾ ਬੋਰਡ ਦੇ ਘਰ ਮਾਸ ਲੈ ਆਉਂਦਾ, ਉਸ ਦਿਨ ਤਾਂ ਪੂਰੀ ਮਹਿਫਲ ਜੁੜਦੀ। ਜੈਕੁਰ ਭੱਜੀ ਭੱਜੀ ਕੰਮ ਕਰਦੀ ਫਿਰਦੀ। ਬੋਰਡ ਦੇ ਇਹ ਯਾਰ ਮਿੱਤਰ ਹੀ ਉਹਨਾਂ ਦਾ ਸੰਸਾਰ ਸੀ, ਉਹਨਾਂ ਦੇ ਇਹੀ ਰਿਸ਼ਤੇਦਾਰ ਸਨ। ਸਮਾਂ ਪਾ ਕੇ ਗੰਡਾ ਅਤੇ ਚਤਿੰਨੋ ਤੁਰ ਗਏ। ਜੈਕੁਰ ਇੱਕ ਬਿੰਦ ਬੈਠ ਕੇ ਰੋਈ ਸੀ ਅਤੇ ਫਿਰ ਅੱਖਾਂ ਪੂੰਝ ਕੇ ਉੱਠ ਖੜੀ ਅਤੇ ਨਿੱਤ ਦਾ ਕੰਮ ਧੰਦਾ ਕਰਨ ਲੱਗੀ। ਹੌਕੇ ਵੀ ਲਈ ਗਈ। ਬੋਰਡ ਅਤੇ ਜੈਕੁਰ ਕਦੇ ਵੀ ਉੱਧਰ ਗੰਡੇ ਦੇ ਘਰ ਵੱਲ ਨਹੀਂ ਜਾਂਦੇ, ਨਾ ਹੀ ਹਰਨੇਕ ਇੱਧਰ ਕਦੇ ਬੋਰਡ ਦੇ ਘਰ ਅੱਗੋਂ ਦੀ ਲੰਘਦਾ। ਬੋਰਡ ਅਤੇ ਹਰਨੇਕ ਜੇ ਕਦੇ ਰੱਬ ਸਬੱਬੀ ਵੀ ਹੀ ਗਲੀ ਚਾਮੋ ਸਾਹਮਣੇ ਹੋ ਜਾਂਦੇ ਤਾਂ ਆਪ ਹੀ ਪਾਸਾ ਵੱਟ ਜਾਂਦੇ, ਬਹਾਨੇ ਜਿਹੇ ਨਾਲ ਪਿੱਠ ਪਵਾ ਲੈਂਦੇ। ਹਰਨੇਕ ਦੇ ਜਵਾਕ ਵੀ ਇੱਧਰ ਖੇਡਣ ਨਹੀਂ ਆਉਂਦੇ ਸੀ। ਅਗਵਾੜ ਦਾ ਹਰ ਕੋਈ ਜੈਕੁਰ ਨੂੰ ਆਦਰ ਨਾਲ ਬੁਲਾਉਂਦਾ। ਨੌਜਵਾਨ ਮੁੰਡੇ ਕੁੜੀਆਂ ਉਹਨੂੰ ਭੂਆ ਆਖਦੇ। ਉਹ ਸ਼ਰੀਕੇ ਦੇ ਵਿਆਹ ਸ਼ਾਦੀਆਂ ਅਤੇ ਹੋਰ ਖੁਸ਼ੀ ਗਮੀ 'ਚ ਵੀ ਸ਼ਾਮਲ ਹੁੰਦੇ। ਚੰਗੀ ਭਲੀ ਵਸਦੀ ਰਸਦੀ ਉਹ ਪੰਜਾਹ ਵੀ ਨਹੀਂ ਟੱਪੀ ਸੀ ਕਿ ਤੁਰ ਗਈ। ਨਾ ਤਾਪ ਸਰਵਾ, ਨਾ ਖੰਘ ਜ਼ੁਕਾਮ, ਰਾਤ ਨੂੰ ਰੋਟੀ ਟੁੱਕਦਾ ਕੰਮ ਮੁਕਾ ਕੇ ਪਈ ਤੜਕੇ ਨੂੰ ਹੈ ਨਹੀਂ ਸੀ, ਸੁੱਤੀ ਦੀ ਸੁੱਤੀ ਰਹਿ ਗਈ। ਬੋਰਡ ਕੰਧਾਂ ਨਾਲ ਟੱਕਰਾਂ ਮਾਰਦਾ ਫਿਰਦਾ ਸੀ। ਧੰਨਵਾਦ।